पर किस खुशी च खवा रहा है लड्डू? चाचा अज तेरा भतीज कौडी जित गया। मेरा भतीज रुकता है किसे तो। किदा पाई सी कौडी? कौडी हंक बड़ी दाल दाल मेरी अमुचा लाल लाल। आप तासे हाल लंग गया। ओ थोड़े लिए स्नेहा लेके आया है। ओ स्नेहा बाज नहीं, मैं कौड़ी जित के आया हाल है ओदी खुशी च। कर मुँह मिठा चक लड्डू। ओ लड्डू ता ठीक है दारिया, मैं थोड़े नहीं गया सी। चाची तो पता लग गया तू इत्थे है। रतू बाणीए ने पंचायत सदी है, पहुंच जाओ करा छेती छेती। बाणीए ने पंचायत कानू सदी है? तू तो नहीं कोई कारा कर रहा है? नहीं नहीं, वो मैं तो कौड़ी जितने की खुशी से मुंह मिठा करा के आया लड्डू नाल। ले फिर की रौला है, चल चलिए। चल सची गड़बड़ तो नहीं कीती कोई? नहीं नहीं, ले दस चल फिर। फिर डर का था? चल पंचायत लाई नहीं फिर पानी दे पे उन्हें। अब गोलगप्पे खा के आए हो? हाँ जी। यही टाइम जाने हो रोज या हो जाता गम शाम? ना किया अपना? गीती थोड़ा की है? बाणिया कहते ने जी। अज पंचायतां हुंदियां ने, कल नूं थाणा चढ़ के आजूगा। जे मैं कुछ कहनी आ फिर कहिंदा लोक मैथों लगदे ने। भला लोक तैथों काहतों लगणगे? ओ मेरी बेबे। किवें कलियो बोली जानी है ना? हुण की सवाड़ आ के आया? केड़ी सवाड़ आती मैं ना? बाणी ने तैनूं उई पंजाय सद लिया। ओ अच्छा, ओ बेबे तैनूं 50 वारी तां दस्सिया वी लोक मेरे ते लगदे ने। ना लोक तैथों काहतों लगदे ने? क्योंकि तेरा पुत कौडी बहुत सोहणी खेडदा तां लगदे ने। मैं तेरी मां ऐ पुत, मैं सब जाणदी आ। तूं ते तेरा चाचा दोनों पैरों दे पानी नहीं पैन दंदे। ओ बस करया कर बेबे, तू भी आउन सार घूरन लग जानी है। देख पुत, मैं तन्नू बहुत औखा नाल पालिया है। पुत्तां नू वड्डिया हुंदिया देख के ना मावां सुख दा साह लंदियां ने, पर तू जू जू वड्डा होई जांदा ना तेरे उलांबियां दे पंडा भी वड्डियां होई जांदियां ने। ओ चंगा मेरी बेबे, हुण तू रोण ना लग जी। मैं ओ लै मैं तां बाजार जाणा सी। हैं हुण तां कोले गच्छ के मुड़िया है, हुण बाजार की लैण चलिया है? अंब लैण चलिया ना? सियाला च केड़ी तेरी माणे अंबां दी रेहड़ी लाई उत्थे? की होया? कुछ नहीं होया। अब की हो गया? दिसदा नहीं तेनू, पैर मुड़ गया मेरा। दिखा इधर। मरती मैं। ओ किते नहीं मरदी, हुण वेख। कदे कदे हस भी लिया कर, सोना लगदा। अच्छा मैनू ते वैसे भी सोना लगदा। ओ यार आज कोई गोलगप्पिया दी रेड़ी भी नजर नहीं आ रही। ओ तैनू गोलगप्पे तो सिवा कुछ होर नहीं दिसदा? ओ ओ ओ उई बच गया मैं जान के नहीं। तेरे सदके
ਆਏ ਹਾਏ ਰੱਬਾ, ਦੇਖ ਕਿਵੇਂ ਮੋਰਨੀ ਵਾਂਗੂ ਪਹਿਲਾਂ ਪਾਉਂਦੀ ਤੁਰੀ ਜਾਂਦੀ ਹੈ। ਓ ਯਾਰ ਛਿੱਤਰ ਨਾ ਪਵਾ ਦੀ ਤੂੰ। ਹਾਂ ਦੇਖ ਤਾਂ ਸਹੀ ਕਿਵੇਂ ਧਰਤੀ ਤੇ ਬੋਚ ਬੋਚ ਪੱਬ ਧਰਦੀ ਹੈ। ਚਾਹੀਦੀ ਪੈਰਾਂ ਥੱਲੇ ਪਤਾਸਾ ਰੱਖ ਦੇ, ਮਜ਼ਾਲ ਹੈ ਪੁਰਨ ਦੇ ਦੇ। ਆਏ ਹਾਏ ਗੀਤਕਾਰਾਂ ਵਾਲੀ ਗੱਲ ਕਰ ਰਿਹਾ ਬਾਈ। ਉਹ ਤੂੰ ਰਹਿਣ ਦੇ ਯਾਰ, ਕਿਉਂ ਇਹਨੂੰ ਪੰਪ ਦੇਈ ਜਾਂਦਾ, ਇਹਦਾ ਤਾਂ ਪਹਿਲਾਂ ਹੀ ਸਰਿਆ ਹੋਇਆ। ਓਹੋ ਤੂੰ ਯਾਦ ਨਹੀਂ ਕਰਾਇਆ, ਚੂੜੀਆਂ ਲੈਣੀਆਂ ਸੀ। ਚੱਲ ਤੂੰ ਚੂੜੀਆਂ ਲੈ ਲਾ, ਮੈਂ ਅੱਗੋਂ ਜੁੱਤੀ ਵੇਖ ਲੈਂਦੀ ਹਾਂ ਉਹਨਾਂ ਟਾਈਮ। ਠੀਕ ਹੈ। ਓਏ ਕਿੱਥੇ ਸੁਣ ਤਾਂ ਨਹੀਂ ਲਿਆ ਉਹਨੇ? ਮੈਂ ਆਪੀ ਸਵਾਲ ਨੂੰ ਤੁਹਾਡੀ ਭਰਜਾਈ ਨੂੰ, ਤੁਸੀਂ ਨਿਕਲੋ ਨਿਕਲੋ ਨਿਕਲੋ, ਆਪਣਾ ਮੈਨੂੰ ਕਿਹਾ, ਚੁੱਪ ਕਰਕੇ ਖੜਾ ਰਹੀ ਬੋਲੀ ਨਾ। ਚੂੜੀਆਂ ਚੜਾ ਲੋ, ਚੂੜੀਆਂ ਚੜਾ ਲੋ, ਪਰਾਂਦੇ ਲੈ ਲੋ, ਚੂੜੀਆਂ ਚੜਾ ਲੋ। ਆ ਚੂੜੀਆਂ ਕਿਵੇਂ ਲਾਈਆਂ ਤੂੰ? ਓਪ ਸੌਂ ਲਗੇ, ਸੌਂ ਲਗੇ ਵੱਡੇ ਮਹਾਰਾਜ ਦੀ, ਮੈਂ ਬੜਾ ਜਾਣ ਕੇ ਨਹੀਂ ਮਾਰਿਆ ਸੀ। ਚੱਲ ਚੱਲ ਇਹਨਾਂ ਦਾ ਭਾਅ ਦੱਸ ਕੀ ਹੈ? ਚੂੜੀਆਂ ਦਾ ਭਾਅ? ਹਾਂ ਦੇਖ, ਬੁੜੀਆਂ ਤੋਂ ਲਾਉਣਾ ਮੈਂ ਬਹੁਤ ਮਹਿੰਗੀਆਂ, ਸੋਹਣੀਆਂ ਸੋਹਣੀਆਂ ਕੁੜੀਆਂ ਨੂੰ ਬਹੁਤ ਸਸਤੀਆਂ। ਕੀ ਕਿਹਾ ਤੂੰ? ਮੇਰਾ ਮਤਲਬ ਤੂੰ ਹੱਥੋਂ ਨਾ ਕਰ, ਭਾਅ ਤਾਂ ਲੱਗਦਾ ਲਾ ਲਾਂਗੇ। ਓਏ ਉਹ ਦੇਖ ਕੇ ਨਹੀਂ ਤੁਰਿਆ ਜਾਂਦਾ, ਲੱਤਾਂ ਤੜਾਉਣੀਆਂ ਨੇ ਤੈਂ। ਤੂੰ ਲੱਤਾਂ ਵੀ ਤੋੜਦਾ ਹੈ? ਹਾਂ ਵਕਤ ਆਉਣ ਤੇ ਇਹੋ ਜਿਹੀਆਂ ਲੱਤਾਂ ਵੀ ਤੋੜ ਦਈਦੀਆਂ ਨੇ। ਚੱਲ ਚੱਲ ਮੈਨੂੰ ਚੂੜੀਆਂ ਪਸੰਦ ਕਰ ਲੈਂਦੇ। ਇੰਨਾ ਗੋਰਾ ਰੰਗ ਹੈ, ਜਿਹੜੇ ਮਰਜ਼ੀ ਰੰਗ ਦੀਆਂ ਚੜਾ ਲੈ, ਸਾਰੀਆਂ ਜਚਣਗੀਆਂ। ਉਹ ਪਹਿਲਾਂ ਪਸੰਦ ਤਾਂ ਕਰ ਲੈਂਦੇ, ਝੱਟ ਹੱਥ ਫੜ ਲਿਆ। ਹੱਥ ਮੈਂ ਤਾਂ ਫੜਿਆ, ਹੱਥ ਫੜ ਕੇ ਹੱਥ ਦਾ ਸਹਿਜ ਪਤਾ ਲੱਗ ਜਾਂਦਾ। ਆ ਦੇਖ ਚੂੜੀ ਤੋਂ ਇੱਕ ਨਹੀਂ ਚੜਾਈ, ਹੱਥ ਮੇਰਾ 10 ਵਾਰੀ ਫੜ ਲਿਆ। ਮੇਰਾ ਦਿਲ ਕਹਿੰਦਾ ਜਿਹੜੀਆਂ ਮਰਜ਼ੀ ਚੜਾ ਲੈ, ਹਰੀਆਂ ਲਾਲ ਪੀਲੀਆਂ, ਚਾਹੇ ਸਾਰੀ ਦੁਕਾਨ ਹੀ ਚੱਕ ਲੈ, ਮੁਫਤ ਮੁਫਤ ਹੀ ਲੈ ਜਾ। ਮੁਫਤ ਕਿਉਂ ਵੇ? ਬਾਣੀਆਂ ਕਦੇ ਘਾਟੇ ਦਾ ਸੌਦਾ ਨਹੀਂ ਕਰਦਾ, ਮੈਨੂੰ ਬਸ ਤੂੰ ਇੰਦਰ ਬਾਣੀ ਹੀ ਸਮਝ। ਜਦੋਂ ਮੇਰੀਆਂ ਚੂੜੀਆਂ ਪਾ ਕੇ ਨਾ ਤੂੰ ਬਾਜ਼ਾਰ 'ਚ ਗੇੜਾ ਦੇਵੇਂਗੀ, ਤਾਂ 100 ਕੁੜੀ ਕਤਰੀ ਪੁੱਛੂਗੀ ਵੀ ਚੂੜੀਆਂ ਕਿੱਥੋਂ ਚੜਾਈਆਂ ਨੇ। ਬਸ ਤੂੰ ਮੇਰਾ ਨਾਂ ਲੈ ਦੀ, ਇਹਨੇ ਜੱਟ ਦੀ ਚੜਾਈ ਹੋ ਜੂਗੀ। ਜੱਟ? ਆਹੋ ਜੱਟ, ਹੱਥ ਛੱਡ ਮੇਰਾ ਵੱਡਾ ਜੱਟ। ਆਏ ਹਾਏ ਓਏ ਰੱਬਾ, ਮਨਿਆਰੀ ਦੇ ਕੰਮ 'ਚ ਨਜ਼ਾਰੀ ਬਹੁਤ ਹੈ ਯਾਰ। ਚੂੜੀਆਂ ਚੜਾ ਲੋ, ਓਏ ਆ ਫੜੋ ਆਪਦਾ ਭਰਾਵਾ, ਆ ਕੰਮ ਨਹੀਂ ਹੁੰਦਾ ਜੱਟਾਂ ਤੋਂ। ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ। ਕਹਿੰਦੇ ਨੇ ਗੋਲ ਗੱਪਿਆਂ ਦਾ ਵੀ ਆਪਣਾ ਹੀ ਸਵਾਦ ਹੈ। ਮੈਨੂੰ ਕਹਿ ਰਹੇ ਹੋ? ਨਹੀਂ ਨਹੀਂ, ਮੈਂ ਤਾਂ ਇਹਨਾਂ ਨੂੰ ਕਹਿ ਰਹੇ ਹਾਂ। ਵੈਸੇ ਬਾਜ਼ਾਰ ਕਹਿੰਦੇ ਘੁੰਮ ਫਿਰ ਕੇ ਦੇਖਣਾ ਚਾਹੀਦਾ ਜੀ। ਓਏ ਮੰਗਿਆ ਮੈਂ, ਤੂੰ ਫੜਾ ਇਹਨੂੰ ਰਿਹਾ, ਪਹਿਲਾਂ ਤੂੰ ਖਾ ਲੈ। ਮੂੰਹ ਸੜਤਾ ਓਏ, ਉਹ ਤੂੰ ਇਹਨੂੰ ਹੀ ਦੇ ਦੇ। ਨਾ ਨਾ ਤੂੰ ਖਾ ਲੈ। ਕਿਉਂ? ਤੂੰ ਹੀ ਖਾ ਲੈ ਇਹਨੂੰ, ਤੇਰੀ ਮਰਜ਼ੀ। ਮੈਨੂੰ ਕਿਹਾ ਕੁਛ? ਇੱਧਰ ਚੱਲ ਰਹੀ ਗੱਲ ਆਪਣੀ। ਵੈਸੇ ਘੁੰਮਣ ਫਿਰਨ ਲਈ ਕੋਈ ਆਪਣਾ ਵੀ ਹੋਣਾ ਚਾਹੀਦਾ ਨਾ। ਇਹ ਤੁਸੀਂ ਮੈਨੂੰ ਕਿਹਾ ਹੋਣਾ ਜੀ। ਨਹੀਂ ਨਹੀਂ, ਮੈਂ ਤਾਂ ਇਹਨਾਂ ਨਾਲ ਗੱਲ ਕਰ ਰਹੀ ਹਾਂ। ਜੇ ਕੋਈ ਆਪਣਾ ਸਮਝੇ ਤਾਂ ਨਾ ਜੀ। ਹਾਂ ਉਹ ਮੈਂ ਇਹਨਾਂ ਨੂੰ ਨਹੀਂ, ਮੈਂ ਨਾ ਜੀ ਤੁਹਾਨੂੰ ਹੀ ਕਿਹਾ ਜੀ। ਚੱਲ ਛੱਡ, ਆਪਾਂ ਇਹਨੂੰ ਕਾਹਤੋਂ ਵਿੱਚ ਪਾਇਆ। ਹਾਂ ਉਹ ਤੈਨੂੰ ਨਹੀਂ ਲੱਗਦਾ ਵੀ ਜਿਵੇਂ ਆਪਾਂ ਅਚਾਨਕ ਨਹੀਂ ਮਿਲੇ? ਲੈ ਹੋਰ ਕਿੱਦਾਂ ਮਿਲੇ ਆ? ਬਈ ਜਿਵੇਂ ਰੱਬ ਨੇ ਮਿਲਾਇਆ ਹੁੰਦਾ। ਹਾਂ ਹਾਂ ਮੈਨੂੰ ਵੀ ਇਹੀ ਲੱਗਦਾ। ਪਾਈ ਇਹਨੂੰ ਬਣ ਗਿਆ ਤੇ ਕਿਵੇਂ ਦਾ ਹੋ। ਆਏ ਹਾਏ ਅੱਜ ਤਾਂ ਨੂਰ ਵੀ ਆਈ ਆ ਬਾਜ਼ਾਰ ਘੁੰਮਣ। ਤੁਸੀਂ ਘੁੰਮ ਸਕਦੇ ਹੋ ਬਾਜ਼ਾਰ 'ਚ, ਮੈਂ ਨਹੀਂ ਘੁੰਮ ਸਕਦੀ। ਗੱਲਾਂ ਬਹੁਤ ਆਉਂਦੀਆਂ ਤੈਨੂੰ। ਲੈ ਇਹ ਤਾਂ ਆਪਣੇ ਪਿੰਡ ਵਾਲੀ ਮਾਸੀ ਕੋਲੇ ਖੜ ਗਈ। ਲੈ ਵੀ ਦਾਰਿਆ, ਗੱਲ ਕਰਨ ਦਾ ਬਹਾਨਾ ਮਿਲ ਗਿਆ, ਦੇਖਦਾ ਕੀ ਆ। ਚੱਲ ਫਿਰ ਪੈ ਜਾ ਮਾਸੀ ਦੇ ਪੈਰਾਂ ਨੂੰ। ਸਤਿ ਸ਼੍ਰੀ ਅਕਾਲ ਮਾਸੀ, ਪੈਰੀ ਪੈਣਾ। ਜਿਉਂਦਾ ਰਹਿ ਪੁੱਤ, ਹੋਰ ਸੁਣਾ ਬੇਬੇ ਰਾਜੀ ਆ? ਹਾਂ ਹਾਂ ਸਭ ਵਧੀਆ। ਬੜਾ ਬੇਸ਼ਰਮ ਹੈ ਤੂੰ, ਮੈਂ ਕਿਹਾ ਚੂੜੀਆਂ ਨਹੀਂ ਲੈਣੀਆਂ, ਪਿੱਛੇ ਹੀ ਪੈ ਗਿਆ। ਉਹ ਤੂੰ ਚੱਲ, ਤੂੰ ਚੱਲ। ਨੂਰ ਲੱਗਦਾ ਤੂੰ ਇਹਨੂੰ ਪਛਾਣਿਆ ਨੀ, ਇਹ ਦਾਰਾ ਹੈ ਮੇਰੀ ਗਵਾਂਢਣ ਨਸੀਬੋ ਦਾ ਮੁੰਡਾ। ਨਿੱਕੇ ਹੁੰਦਿਆਂ ਤੁਸੀਂ ਸਾਰਾ ਸਾਰਾ ਦਿਨ ਇਕੱਠੇ ਤਾਂ ਖੇਡਦੇ ਹੁੰਦੇ ਸੀ। ਦਾਰੇ ਪੁੱਤ, ਆ ਤੂੰ ਚੂੜੀਆਂ ਦਾ ਕੰਮ ਕਦੋਂ ਤੋਂ ਸ਼ੁਰੂ ਕਰਤਾ ਭਲਾ? ਉਹ ਮਾਸੀ ਜਾਂਦੀਆਂ ਨੂਰ ਨੇ ਪਾਉਣੀਆਂ ਸ਼ੁਰੂ ਕੀਤੀਆਂ ਨੇ, ਮੈਂ ਤਾਂ ਹੁਣ ਵੀ ਇਹਨੂੰ ਟੋਬੇ ਦੇ ਕਿਨਾਰੇ ਬੈਠ ਕੇ ਉਡੀਕਦਾ ਰਹਿਣਾ। ਵੇ ਕੀ? ਕੁਛ ਨੀ ਮਾਸੀ, ਮੈਂ ਤਾਂ ਬਸ ਹਾਲ ਚਾਲ ਪੁੱਛਦਾ ਸੀ ਨੂਰ ਦਾ। ਅੱਛਾ ਚੰਗਾ ਪੁੱਤ, ਤੁਸੀਂ ਦੋਵੇਂ ਗੱਲਾਂ ਬਾਤਾਂ ਕਰੋ, ਮੇਰੀ ਤੇ ਅੰਤਰੀ ਮੰਜੀ ਟੁੱਟ ਗਈ, ਮੈਂ ਵਾਣ ਲੈਣਾ, ਮੈਂ ਜਾ ਕੇ ਲੱਭਦੀ ਆ। ਚੰਗਾ ਜਲੇਬੀਆਂ ਲਿਆਵਾ ਫੜ ਕੇ। ਕੀ ਗੱਲ, ਮਿੱਠਾ ਪਸੰਦ ਨਹੀਂ?
ਮੈਨੂੰ ਇਉਂ ਲੱਗਦਾ ਜਿਵੇਂ ਨੀਂਦ ਅੱਖਾਂ ਨੂੰ ਭੁੱਲ ਜਾਣੀ, ਜਿੰਦ ਪਾਣੀ ਬਣ ਕੇ ਜਿਵੇਂ ਯਾਰ ਤੇ ਡੁੱਲ ਜਾਣੀ। ਮੈਨੂੰ ਇਉਂ ਲੱਗਦਾ ਜਿਵੇਂ ਨੀਂਦ ਅੱਖਾਂ ਨੂੰ ਭੁੱਲ ਜਾਣੀ, ਜਿੰਦ ਪਾਣੀ ਬਣ ਕੇ ਜਿਵੇਂ ਯਾਰ ਤੇ ਡੁੱਲ ਜਾਣੀ। ਉਹਦੇ ਵੀ ਫਿਰਨ ਗਵਾਚੇ ਸੁਪਨੇ ਕਾਵਾਰੇ ਜੀ, ਲੱਗਦਾ ਹੁਣ ਪਿਆਰ ਹੋਊਗਾ, ਖਾਸਾ ਚਿਰ ਪਿੱਛੋਂ ਲੜ ਗਏ ਨੈਣਾਂ ਦੇ ਤਾਰੇ ਜੀ, ਲੱਗਦਾ ਹੁਣ ਪਿਆਰ ਹੋਊਗਾ। ਉਹ ਵੀ ਤਾਂ ਗਿਣਦੀ ਲੱਗਦੀ ਰਾਤਾਂ ਨੂੰ ਤਾਰੇ ਜੀ, ਲੱਗਦਾ ਹੁਣ ਪਿਆਰ ਹੋਊਗਾ, ਪਿਆਰ ਹੋਊਗਾ, ਖਾਸਾ ਚਿਰ ਪਿੱਛੋਂ ਲੜ ਗਏ ਨੈਣਾਂ ਦੇ ਤਾਰੇ ਜੀ, ਲੱਗਦਾ ਹੁਣ ਪਿਆਰ ਹੋਊਗਾ। ਉਹਨੂੰ ਮੈਂ ਦਿਸਦਾ ਹੋਣਾ ਹੁਣ ਪਾਸੇ ਚਾਰੇ ਦੀ, ਲੱਗਦਾ ਹੁਣ ਪਿਆਰ ਹੋਊਗਾ, ਪਿਆਰ ਹੋਊਗਾ, ਖਾਸਾ ਚਿਰ ਪਿੱਛੋਂ ਲੜ ਗਏ ਨੈਣਾਂ ਦੇ ਤਾਰੇ ਦੀ, ਲੱਗਦਾ ਹੁਣ ਪਿਆਰ ਹੋਊਗਾ। ਕੋਟੀ ਚੜਿਆ ਫਿਰਦਾ ਚੌਬਾਰੇ ਜੀ, ਲੱਗਦਾ ਹੁਣ ਪਿਆਰ ਹੋਊਗਾ, ਪਿਆਰ ਹੋਊਗਾ, ਖਾਸਾ ਚਿਰ ਪਿੱਛੋਂ ਲੜ ਗਏ ਨੈਣਾਂ ਦੇ ਤਾਰੇ ਜੀ, ਲੱਗਦਾ ਹੁਣ ਪਿਆਰ ਹੋਊਗਾ, ਪਿਆਰ ਹੋਊਗਾ। ਚਾਰੇ ਪਾਸੇ ਦਿਖਦੀ ਹੈ ਦਾਰੇ ਪੁੱਤ, ਪਛਾਣਿਆ ਨੀ ਇਹਨੂੰ? ਤੂੰ ਇੱਥੇ ਕੀ ਕਰ ਰਹੀ ਹੈ? ਸਾਗ ਦੇਣ ਆਈ ਹਾਂ। ਆਹੋ, ਅਸੀਂ ਕਾਹਨੂੰ ਕਦੇ ਸਾਗ ਖਾਧਾ ਹੈ? ਸਾਡੇ ਵੱਲ ਵੀ ਸਾਗ ਹੀ ਧਰਿਆ। ਤਾਜ਼ਾ ਸੀ ਤਾਂ ਦੇਣ ਆਈ ਹਾਂ। ਉਹ ਅੱਛਾ ਅੱਛਾ, ਤਾਜ਼ਾ ਹੋਣਾ ਨਾ ਫਿਰ ਤਾਂ। ਚੁੱਪ ਕਰੋ, ਏ ਉਹੀ ਬੋਲੀ ਜਾਂਦਾ ਹੈ ਪੁੱਤ। ਮੈਂ ਤੇਰੇ ਲਈ ਨਾ ਰੋਟੀ ਪਾ ਕੇ ਲਿਆਉਂਦੀ ਹਾਂ। ਨਹੀਂ ਨਹੀਂ ਮਾਸੀ, ਮੈਂ ਰੋਟੀ ਨਹੀਂ ਖਾਣੀ। ਖਾ ਲੈ। ਨਹੀਂ ਖਾਣੀ, ਮੈਂ ਚੱਲਦੀ ਹਾਂ ਮਾਸੀ, ਅੱਜ ਮੈਂ ਛੇਤੀ ਸੋਣਾ, ਸਾਜਰੇ ਕਿਸੇ ਨੂੰ ਮਿਲਣ ਜਾਣਾ। ਟੋਬੇ ਤੇ ਹੈ? ਟੋਬੇ ਤੇ ਪੁਰਾਣੇ ਦੋਸਤ? ਟੋਬੇ ਤੇ ਮਿਲਣਾ ਹੋਣਾ ਅਗਲੇ। ਨਹੀਂ ਨਹੀਂ ਮਾਸੀ, ਉਹਨੂੰ ਨਾ, ਮੈਂ ਨਾ ਉਹਨੂੰ ਨਾ, ਉਹਨੂੰ ਡੱਡੂ ਬਹੁਤ ਪਸੰਦ ਹੈ। ਹੈ ਡੱਡੂ? ਮੈਂ ਨਾ ਚੱਲਦੀ ਹਾਂ ਮਾਸੀ, ਸਤਿ ਸ਼੍ਰੀ ਅਕਾਲ। ਡੱਡੂ ਮੈਨੂੰ ਲੱਗਦਾ ਹਿੱਲ ਗਈ ਇਹ। ਤੂੰ ਮੈਨੂੰ ਐਂ ਦੱਸ, ਇੱਥੇ ਟੋਬੇ ਦੇ ਕੰਢੇ ਬਹਿ ਕੇ ਕੱਲੀ ਕਿਹਨੂੰ ਡਿੱਕੀ ਜਾਂਦੀ ਹੈ?
कोई है जानदा है तू? अच्छा ये जड़े कोई होंदे ने ना कई रि वक्त आने ते बदल भी जांदे ने ते कई रिश्ते वक्त आने ते होर भी गूढ़े हो जांदे ने। अच्छा जी अज दा खासी गूढ़ी होई बैठी है आ दे परछावें देखदी ना बिजदी है एक रह गया सी अज फिर दो हो गए है ना। हाँ फिर मैं हाँ ही समझा हाँ की हले गई नहीं है ना गुद खिचन दी आदत तेरी मैं फिर दोबारा खिचन दी छाट लखे भाई आए लखे भाई तू किधर बुड़ के आ फिरदा है? मैं बुड़ के आनी फिरदा तू इत्थे गन्ना चुपी जन्ने उधर बाजार च रस कोई होरे पी जंदा की मतलब तेरा ओए या मतलब साफ साफ आ दारा नूर नू बाजार च घुमा रिया है ए तारे दी तो चलाओ मेरे नाल चल फिर ते एक फुला गोभी दा भी पा दियो ओ नूर किवें आ कौन है वे तू नी कठे आ पर हे खेड़े दे ओ साडे निक्के हुंदियां दी अड़ी हाथ छड़ मेरा छित्तर ना खाली तू है कौन मैं लखा जिदे हमेशा ही तेरे करके तारे नाल सिंग फसदे हुंदे सी आ गया तेरे सिंग भोर नाल अज मरेगा मेरे हथों तारे गर्मी अपने प्यो दे कातल नू दिखा जिन्हें सारे आम तेरे प्यो नू सारे पिंड दे सामने मारिया सी करनैल से रब दा वास्ता है चुप कर पिछे हट जी सिया आ देखता सही किवें हंकारिया खड़ा है जिवें अग लगी हुंदी है ओ जा ओए बोलन नु मरदा है तू ता जम्मे ही प्यो दे सिवे ते सी ओ करनैल से नहीं टलया तू दबी अग नु हवा देती की कह चाचा ओए मैथों की पुछदा जाके अपनी मां नु पुछ भी तेरे प्यो दा कातल कौन है चल पुत कर चलिए लोग एवं आवाज दबाजे बोलते रहते झूठ बोलते झूठे चल पुत चल हाय रब्बा आ की सगन हो गया हाय रब्बा सुख रखी दूध उबल गया की होया पुत्र जीसिया कुछ नहीं पर जाए बस ओ की कहंदे हैं कौड़ी खेडते हुए ना माड़ी जी सट लग गई है तू ऐ कर गर्म दूध च हल्दी पा के दे इनू पुत सट ज्यादा तो नहीं लगी सट तो बहुत डूंगी लगी है बेबे की किया इन्हें की कहना तू ऐ कर रोटी पा दे सानू अज मैं अपने पुत्र नाल ही सोऊंगा है ना हाय मैं मर गई तेरी अखा च हंजू तुसी मेरे दस दे क्यों नहीं होया की आ तुसी क्यों बुझारता पाई जाने हो पुत तू ही दस दे की होया तेनु मेरी सौ लगे तेनु भी मेरी सौ लगे बेबे दस मेरे बापू दा कतल किने कीता सी ओ कैला शर्म मेरा मार गया मैनू आ आग मैनू मेरे बापू दा सिवा लगता है दस बेबे दस किने कीता सी कतल मेरे बापू दा दस दे ना मेरे पुत्र ऐ ना क्या है तू दस दे क्यों नहीं
नहीं पुत्ते, जेड़ी अग मैं इन्ने सालों तो अपने सीने च दबी बैठी हूं ना फरोल मैनू नौ दस दे बेबे नौ दस दे ओदा दारिया पुत्त जे तेनू पता लग ही गया तो सुन वक्त ने साडे नाल बड़ी अणहोणी कीती है रजे पुजे जमींदार सीगे असी मेरा भाई पिंड दे सिरकट में बंदियां चो सीगा गरीब गुरबियां दी मदद करन वाला बड़े बजुर्गां दी इज्जत करन वाला सीगा मेरा भाई सारे बजुर्गां नू अपने सके मां प्यो दी तरह मान सम्मान दिंदा हुंदा सीगा मेरा भाई तिया पैणा दे सिर कछड़ वाला पर एक एह जी कलैणी कड़ी आई जिदे विच जगीर सिंह बाप रोला बन के साडी जिंदगी च दाखल हो गया जंगीर सिंह ने ना कदे पुलिस की परवाह की है ना समाज की ते ना कानून की मैं हमेशा लोकां नाल धक्का कीता है करदा ते करदा रहूंगा भावें मेरे राज रब आ जाए बचने पुत इस बारी ता बासमती भी रकड़ा ला गई बचन सिंह इधर आ आ कागज ते गुठा ला ते जमीन खाली कट के डंडी रगड़ ऐ किवें ला दें गुठा व्याजू पैसे ही लिया हर छमाही व्याज ता मोड़ दें पर तू बाई नू ऐत की सारे पैसे मोड़ने किते सी ओए मैनू चार दा दुनिया डंगर चार दी हो केरू बंदे चार दा ओए मुंडियो ट्रैक्टर स्टार्ट करो ते लो कब्जा ना भाई धक्का ना करो इस बार फसलाई दे पैसे दे दवांगे ले चौरे जी सुन लो ओ तू पासे हटो बड़िया ओ बड़िया तू हड्डे तड़ाउणे आ पर मर खबरदार ओए 75 सिंह दे जिउंदे जी ओदे पिंड दी वाह वाल नहीं कोई तक सकदा कौन हो तुसी मैनू पिंड वाले केरू काणा कहंदे आ तू सरदार जंगीर सिंह नू नहीं जानदा जा ओए अपने जंगीर सिंह नू कह दे जाके पहला अपने ना पिछो सिंह लाना बंद करे आ गुरु ने सिंह मजलूमा दी राखी लई साजे सी लोकां दे हक होण लई नहीं रही गल तेरे पैसियां दी अरे डरना नहीं सुंदर सिंह एहो जे लूंबड़ा तो पैसे ता तू मोड़ते 75 सिंह पर सोच ला जंगीर सिंह दा गुस्सा बहुत भेड़ा जाने हो कि जुत्तियां खा के जाऊंगा पर चल रब ही रखा चाचा तू तो अपने पिंड लई रब वांगू है ना बचन सिंह साडे गुरुआं ने कहा है ना ही जुल्म करना ते ना ही जुल्म सहना है गुठा नहीं लाएगा नहीं लाऊंगा गुठा ओए मूर्खो तुसी क्यों कुटी जाने बेचारे नु आपां नू तां एदा गुठा चाहिदा है चुप ला गुठा ला जिथे जिथे चाहिदा ला ली पहला सिर्फ एदी जमीन जानी सी हुण पूरा घर कट जाऊगा अते खुदा दा वैर हुंदा बचन सिंह कोई जिड्डा मर्जी जालम होवे पर सच अगे उहनू चुकना ही पिया सस्सीकाल लो जी पानी लिया देखी देखी संभल के नसीब करे तेनू किन्नी वर के है कुछ दिन अपना ध्यान रख चंगा जी आराम करया कर बेरे जिदे नाल तू सिंह फसा रहा है तेनू पता भी है वह है कौन इस इलाके का मन्या हुआ बदमाश है वो जगीरा कहंदे कवांदे बंदे भी ओदी हवेली दे मूहरे उच्ची साह लैण तो डरते हैं पर जाई तू समझाए नू देखो जी पहला गल होर सी हुण आपां कबीलदार हो गए हां सुखां सुखदियां नू मसां खुशियां घर जाईयां ने
ਆਪਾਂ ਕਿਸੇ ਦੀ ਲੜਾਈ ਝਗੜਿਆ ਤੋਂ ਕੀ ਲੈਣਾ ਹੈ? ਥਾਣੇਦਾਰ, ਕਾਨਗੋ, ਪਟਵਾਰੀ, ਤਹਿਸੀਲਦਾਰ ਸਭ ਉਹਦਾ ਪਾਣੀ ਭਰਦੇ, ਉੱਪਰ ਤੱਕ ਪਹੁੰਚ ਹੈ ਉਹਦੀ। ਨਾਲੇ ਪਿੰਡ ਵਿੱਚ ਹੋਰ ਵੀ ਤਾਂ ਬਥੇਰੇ ਬੰਦੇ ਨੇ, ਉਹਨਾਂ ਨੂੰ ਆਪਣੇ ਮਸਲੇ ਆਪ ਨਜਿੱਠਣ ਦਿਓ। ਬਾਈ ਜੀ, ਜੇ ਕੁੱਤਾ ਹਲਕ ਜਾਏ ਨਾ ਤਾਂ ਲੋਕੀ ਪਾਸੇ ਦੀ ਹੋ ਕੇ ਲੰਘਦੇ ਆ, ਆਪਾਂ ਨੇ ਜ਼ਰੂਰ ਉਹਦੇ ਹਲਕ 'ਚ ਹੱਥ ਪਸਾਣਾ। ਬਸ ਕਰੋ, ਮੈਂ ਲੜਾਈਆਂ ਕਿਸੇ ਬਦਮਾਸ਼ੀ ਲਈ ਨਹੀਂ ਲੜ ਰਿਹਾ। ਨਮਾਣੇ ਨਤਾਣੇ ਲੋਕਾਂ ਦੇ ਹੱਕ 'ਚ ਖੜਨਾ ਸਾਡੇ ਪੁਰਖਿਆਂ ਦੀ ਰੀਤ ਰਹੀ ਹੈ। ਜੀ ਸਿਆ, ਜੇ ਅਸੀਂ ਨਮਾਣੇ ਨਤਾਣੇ ਲੋਕਾਂ ਲਈ ਨਹੀਂ ਲੜਾਂਗੇ ਫਿਰ ਸਾਨੂੰ ਸਿੰਘ ਕਹਾਉਣ ਦਾ ਕੀ ਹੱਕ ਹੈ? ਭੁੱਲ ਗਏ ਤੁਸੀਂ ਗੁਰੂ ਮਹਾਰਾਜ ਨੇ ਕੀ ਕਿਹਾ ਸੀ? ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੈ ਹੇਤ, ਪੁਰਜਾ ਪੁਰਜਾ ਕਟ ਮਰੈ ਕਬਹੂ ਨ ਛਾਡੈ ਖੇਤ। ਹੁਣ ਮੇਰੀ ਜਾਨ ਵੀ ਚਲੀ ਜਾਏ ਮੈਂ ਨਹੀਂ ਪਿੱਛੇ ਹਟਦਾ। ਜੀ ਸਿਆ, ਤੂੰ ਕਾਲੀ ਤਹਿਸੀਲ ਜਾ ਤੇ ਬਚਨ ਸਿੰਘ ਦੀ ਜ਼ਮੀਨ ਦੇ ਕਾਗਜ਼ ਲੈ ਕੇ ਆ। ਜਗੀਰਾ, ਬਦਮਾਸ਼, ਨਾਲੇ ਹੋਰ ਬਥੇਰੇ ਦੇਖੇ। ਤੂੰ ਫਿਕਰ ਨਾ ਕਰ ਨਸੀਬ ਕੋਰੇ। ਆ ਕੁਛ ਸੁਣ ਕੇ ਤੂੰ ਮੇਰੇ ਸਾਹਮਣੇ ਬੈਠਾ ਦਬਾਓ ਬਚਤਰ ਸਿਆਮ। ਚਾਚਾ, ਵੈਸੇ ਜਗੀਰ ਸਿੰਘ ਬੰਦਾ ਸੱਚੀ ਠੀਕ। ਓਏ ਤੂੰ ਫਿਕਰ ਕਾਤੋਂ ਕਰਦਾ ਬਚਨ ਸਿਆ। ਛੱਡ ਦੇ ਨਾ ਮਾਰ ਪਜਿੱਤਰ, ਮੇਰਾ ਕੋਈ ਕਸੂਰ ਨਹੀਂ, ਨਾਲੇ ਮੇਰੀ ਇੱਕ ਤਾਂ ਪਹਿਲੇ ਟੁੱਟੀ ਟੁੱਟੀ ਆ ਪਹਿਲੇ। ਜਾ ਕਹਿ ਦਿਨ ਜਗੀਰੇ ਨੂੰ ਜਾ ਕੇ ਗਿੱਦੜ ਚਾਹੇ ਲੱਖ ਸ਼ੇਰ ਦੀ ਖੱਲ ਪਾ ਲੇ ਪਰ ਸ਼ੇਰ ਨਹੀਂ ਬਣਦਾ। ਹੁਣ ਬਾਹਰ ਚਮੂਤਿਆਂ ਨਹੀਂ ਸਰਨਾ, ਬਸ ਸਿੱਧਾ ਟੱਕਰਿਆ ਕੇ ਮੇਰੇ ਨਾਲ। ਚਾਲ ਤੇਰੀ ਵੀ ਮੈਂ ਚੱਲ ਰਿਹਾ ਤੇ ਆਪਣੀ ਵੀ। ਅੱਧੀ ਰਾਤ ਹੋ ਗਈ, ਤੇਰਾ ਕੋਈ ਵੀ ਪਿਆਦਾ ਮੈਥੋਂ ਮਰ ਕਿਉਂ ਨਹੀਂ ਰਿਹਾ? ਜੰਗੀਰ ਸਿਆ, ਐ ਕਰ, ਪਹਿਲਾਂ ਉਹਨੂੰ ਅੰਦਰ ਵੜਨ ਦੇ ਫੇਰ ਖੇਲ। ਇੰਨੀ ਕੁ ਗੱਲ ਬੜੀ ਲੇਟ ਸਮਝ ਆਈ। ਬਾਈ ਜੀ, ਪਚਿੱਤਰ ਨੇ ਫੇਰ ਮਤਲਬ ਦੁਸ਼ਮਣ ਜ਼ੋਰਾਵਰ ਹੈ। ਸ਼ਤਰੰਜ ਬੜੇ ਕੰਮ ਦੀ ਖੇਡ ਹੈ। ਹਾਥੀ ਨੂੰ ਆਪਣੇ ਪਾਲੇ ਚਾਉਣ ਦੇ। ਬੜੇ ਚਰਚੇ ਸੁਣੇ ਨੇ ਤੇਰੀ ਬਹਾਦਰੀ ਦੇ। ਬਾਈ ਦੀ ਸੇਵਾ ਲਈ ਚਾਹ ਪਾਣੀ ਤਿਆਰ ਕਰੋ ਬਈ। ਜੀ ਬਾਈ ਜੀ। ਟਾਈਮ ਹੋਣਾ? ਨਾ ਜਗੀਰ ਸਿਆ, ਨਸ਼ਾ ਪੱਤਾ ਜ਼ਿੰਦਗੀ 'ਚ ਕੋਈ ਨਹੀਂ। ਸਾਰਾ ਇਲਾਕਾ ਮੈਨੂੰ ਬਾਈ ਜੀ ਕਹਿੰਦਾ। ਖੈਰ ਕੋਈ ਗੱਲ ਨਹੀਂ, ਤੂੰ ਪਹਿਲੀ ਵਾਰੀ ਆਇਆ ਨਾ ਮੇਰੀ ਹਵੇਲੀ 'ਚ ਮੁੜ ਕੇ, ਪਤਾ ਨਹੀਂ ਆਉਣਾ ਕਿ ਨਹੀਂ ਆਉਣਾ। ਤੇਰੀ ਇੱਕ ਦੇ ਜ਼ੋਰ ਦੀ ਗੱਲ ਤਾਂ ਦੱਸਤੀ ਮੁੰਡਿਆਂ ਨੇ। ਆ ਮੇਰੇ ਵਾਲੀ ਖੇਡ ਦੇਖਦੇ ਆ, ਇੱਕ ਬਾਜੀ ਹੋ ਜੇ। ਆ ਖੇਡ ਲੈਂਦੇ ਹਾਂ, ਊ ਖੇਡਿਆਂ ਨੂੰ ਚਿਰ ਬਹੁਤ ਹੋ ਗਿਆ। ਊ
आल है। तकड़ा खिलाड़ी है, जो मैनू जमी पसंद नहीं। पिंड खातरी पूंछ मोढ़ियां ते रखी फिरदा सी, भज गए ना सारे पूंछ चड्डियां च दे के। हाथ खोल के ना वड्या सूरनिया, फिर देखी जगता जरका अजे भी भौंक ना कुत्तिया। ਪਚਿੱਤਰ ਸਿਆ, ਇਸ ਪਿੰਡ ਦੀ ਜ਼ਮੀਨ ਖਾਤਰ ਤੂੰ ਪੰਗਾ ਲਿਆ ਸੀ ਮੇਰੇ ਨਾਲ ਇਸ ਪਿੰਡ ਦੀ। ਐਸੇ ਪਿੰਡ ਚ ਵੱਢੂਗਾ ਮੈਂ ਤੈਨੂੰ ਅੱਜ, ਐਸੇ ਪਿੰਡ ਚ। ਜੀਰਿਆ ਕਰੇ ਬੁਲਾ ਕੇ ਨਿਹੱਥੇ ਤੇ ਵਾਰ ਕਰਨਾ, ਉਹ ਵੀ ਧੋਖੇ ਨਾਲ। ਉਹ ਮਰਦਾਂ ਦਾ ਕੰਮ ਨੀ, ਤੂੰ ਇਹੋ ਜਿਹੀ ਮਰਦਾਨਗੀ ਤੇ। ਪਚਿੱਤਰਾ ਤੈਨੂੰ ਮੈਂ ਇਸ ਘਰ ਚ ਐਸੀ ਮੌਤ ਮਾਰੂੰਗਾ ਕਿ ਤੇਰੀ ਰੂਹ ਟੱਕਰਾਂ ਮਾਰਦੀ ਫਿਰਿਆ ਕਰੂਗੀ ਇਸ ਘਰ ਦੀਆਂ ਕੰਧਾਂ ਨਾਲ ਟੱਕਰਾਂ। ਮਾਰ ਸਾਲੇ ਨੂੰ ਕੰਧ ਨਾਲ। ਚਾਚੀ ਚਾਚੀ ਬਚਨ ਸਿਓ, ਇੰਨਾ ਘਬਰਾਇਆ ਕਾਹ ਤੋਂ ਹੋਇਆ? ਆ ਤੇਰੇ ਸੱਟਾਂ ਕਿਵੇਂ ਲੱਗੀਆਂ? ਚਾਚੀ ਤੂੰ ਚੱਲ ਮੇਰੇ ਨਾਲ, ਜਗੀਰ ਸਿੰਘ ਨੇ ਚਾਚੇ ਨੂੰ ਧੋਖੇ ਨਾਲ ਮਾਰਤਾ। ਜੀਤਿਆ, ਬਚਿੱਤਰ ਸਿੰਘ ਤਾਂ ਸਾਧ ਬੰਦਾ ਸੀ, ਪਰ ਹੁਣ ਜਿਹੜਾ ਪਾਣਾ ਵਰਤਣਾ ਸੀ ਉਹ ਤਾਂ ਵਰਤ ਹੀ ਗਿਆ। ਹੁਣ ਇਸ ਘਰ ਦੀ ਜ਼ਿੰਮੇਵਾਰੀ ਤੇਰੇ ਤੇ ਆਣ ਪਈ ਹੈ। ਹੁਣ ਤੂੰ ਇਸ ਘਰ ਦਾ ਮੋਢੀ ਹੈ, ਹੁਣ ਤੂੰ ਸੰਭਲ। ਓ ਮੇਰੇ ਵੀਰ ਨੇ ਤੁਹਾਡੇ ਕੰਮਾਂ ਲਈ ਮੈਨੂੰ ਸ਼ਹਿਰ ਭੇਜ ਦਿੱਤਾ ਸੀਗਾ। ਬਸ ਜੀਤਿਆ ਬਸ ਕਰ, ਮੈਂ ਤੇ ਇਹਨਾਂ ਲੋਕਾਂ ਅੱਗੇ ਇੰਨੀ ਉਹ ਬੇਨਤੀ ਕਰਦੀ ਆ, ਬਸ ਮੇਰੇ ਉੱਤੇ ਇੰਨੀ ਮਿਹਰ ਕਰ, ਮੇਰੇ ਆਉਣ ਵਾਲੇ ਬੱਚੇ ਨੂੰ ਇਹ ਨਾ ਪਤਾ ਲੱਗੇ ਕਿ ਉਹਦੇ ਪਿਓ ਦੀ ਮੌਤ ਕਿੰਦਾ ਹੋਈ। ਮੈਂ ਆਪਣੇ ਬੱਚੇ ਨੂੰ ਇਸ ਅੱਗ ਵਿੱਚ ਸੜਦਾ ਹੋਇਆ ਨਹੀਂ ਦੇਖ ਸਕਦੀ। ਨਹੀਂ ਆਏ ਹੋਏ, ਮੈਂ ਇਸ ਦੁਸ਼ਮਣੀ ਨੂੰ ਇੱਥੇ ਕਦੋਂ ਕਰ ਦੇਣਾ ਚਾਹੁੰਦੀ ਹਾਂ। ਆਏ ਆਏ
ਜਗੀਰ ਸਿਆ ਮੁੰਡਾ ਹੋਇਆ ਏ ਪੁੱਤ ਉਹ ਮੇਰੇ ਪੁੱਤ ਉਹ ਤੇਰੇ ਆਣ ਦੀ ਖੁਸ਼ੀ ਮਨਾਵਾ ਕਿ ਆਪਣੇ ਭਰਾ ਦੇ ਜਾਣ ਦੀ ਗੱਲ ਮਨਾਵਾ ਉਹ ਮੇਰੇ ਬੱਚਿਆ ਮੇਰੇ ਬੱਚਿਆ ਦਰਿਆ ਸੀ ਉਹ ਕੌੜਾ ਸੱਚ ਜਿਹਨੂੰ ਇੰਨੇ ਸਾਲਾਂ ਤੋਂ ਅਸੀਂ ਆਪਣੇ ਸੀਨੇ 'ਚ ਦੱਬ ਕੇ ਅੰਦਰੋਂ ਅੰਦਰੀ ਹੁਣ ਤੱਕ ਦੁਖਦੇ ਰਹੇ ਆ ਗੱਲ ਸੁਣ ਪੁੱਤ ਗੱਲ ਸੁਣ ਕਿੱਥੇ ਚੱਲਿਆ ਰਹਿਣ ਦੇ ਪਾਪੀ ਨਾ ਹੁਣ ਨਾ ਇਹਨੂੰ ਰੋਕ ਪਾਂਬੜ ਨੂੰ ਠੰਡੇ ਹੋਣ ਦੇ ਵਿੱਚ ਸਮਾਂ ਲੱਗੇਗਾ ਇੱਥੇ ਲਿਆ ਕੇ ਮਾਰਿਆ ਸੀ ਨਾ ਤੈਨੂੰ ਤਾਂ ਹੀ ਇਹ ਹਵੇਲੀ ਛੋਟੇ ਹੁੰਦੇ ਤੂੰ ਮੈਨੂੰ ਆਵਾਜ਼ਾਂ ਮਾਰਦੀਆਂ ਹਾਂ ਬਾਪੂ ਮੈਂ ਤੇਰੀ ਭਟਕਣਾ ਦੂਰ ਕਰੂੰਗਾ ਇੱਥੇ ਲਿਆ ਕੇ ਧੌਣ ਵੱਢੂੰਗਾ ਜਗੀਰੇ ਦੀ ਆਹ ਦੇਖੋ ਥਾਣੇਦਾਰ ਸਾਹਿਬ ਆਹ ਤੁਹਾਡੇ ਸਾਹਮਣੇ ਹੀ ਮੇਰੀ ਧੌਣ ਵੱਢਣ ਦੀਆਂ ਗੱਲਾਂ ਕਰ ਰਿਹਾ ਹਾਂ ਉਹ ਵੱਡਿਆ ਬਦਮਾਸ਼ਾ ਬੜੀ ਜਵਾਨੀ ਚੜੀ ਆ ਤੈਨੂੰ ਪਹਿਲਾਂ ਬਾਜ਼ਾਰ 'ਚ ਕੁੜੀਆਂ ਛੇੜਦਾ ਫਿਰ ਆ ਸ਼ਰੀਫ ਬੰਦੇ ਦੇ ਹੱਥ ਚੱਕਦਾ ਚੱਲ ਤੇਰੀ ਆਕੜ ਕਰਦਾ ਥਾਣੇ ਜਾ ਕੇ ਚੱਲ ਕਰਾਉਂਦਾ ਤੈਨੂੰ ਸੂਤ ਵੱਡੇ ਵੱਡੇ ਸੂਤ ਕੀਤੇ ਆ ਮੈਂ ਤੂੰ ਹੈ ਕੀ ਚੀਜ਼ ਤੇਰਾ ਲਾਉਂਦਾ ਨੰਬਰ ਅੱਜ ਵੱਡੇ ਬਦਮਾਸ਼ ਦਾ ਥਾਣੇਦਾਰ ਸਾਹਿਬ ਦੇਖਦੇ ਕੀ ਹੋ ਬਣਾਓ ਇਹਦਾ ਮੁਕਾਬਲਾ ਮੈਂ ਸੁਣਿਆ ਕਬੱਡੀ ਬਹੁਤ ਖੇਡਦਾ ਤੂੰ ਚੱਲ ਅੱਜ ਦੇਖਦੇ ਆ ਤੇਰੇ ਪੱਟਾਂ ਦਾ ਜ਼ੋਰ ਭੱਜ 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 ਮੈਂ ਸੁਣਿਆ ਕਬੱਡੀ ਬਹੁਤ ਖੇਡਦਾ ਤੂੰ ਚੱਲ ਅੱਜ ਦੇਖਦੇ ਆ ਤੇਰੇ ਪੱਟਾਂ ਦਾ ਜ਼ੋਰ ਭੱਜ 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 ਵਰਦੀ ਪਾ ਕੇ ਕੰਮ ਸ਼ੋਭਾ ਨਹੀਂ ਦਿੰਦੇ ਇੱਕ ਮਿੰਟ 'ਚ ਉਤਰਵਾ ਦੂੰ ਤੇਰੀ ਇਹ ਵਰਦੀ ਪਲੀ ਚਾਹੁੰਦੇ ਹੋ ਤਾਂ ਦਫਾ ਹੋ ਜਾਓ ਇੱਥੋਂ ਉਹ ਹੈ ਕੌਣ ਹੈ ਤੂੰ ਐਡਵੋਕੇਟ ਜ਼ੋਰਾਵਰ ਸਿੰਘ ਵਕੀਲ ਆ ਆਪਣੀ ਜਾਨ 'ਚ ਭਲਾਈ ਇੱਥੋਂ ਇਹਨੂੰ ਤਾਂ ਫੇਰ ਦੇਖਾਂਗੇ ਕਿਸੇ ਦਿਨ ਚੱਲ ਰੱਖਿਆ ਉਹ ਤੁਰ ਜਾ ਤੂੰ ਪਛਾਣਿਆ ਨੀ ਭਾਨੂ ਤਾਈ ਹਾਂ ਇਹ ਤੇਰਾ ਵੀਰ ਜ਼ੋਰਾਵਰ ਜ਼ੋਰਾ ਜੱਫੀ ਪਾ ਲੈ ਜੱਫੀ ਨਹੀਂ ਪਾਏਗਾ ਵੀਰ
ਬਾਜੋ ਰੇ। ਇਹ ਤਾਂ ਮੇਰਾ ਫਰਜ਼ ਸੀ ਵੀਰ। ਇਹ ਸਭ ਕੀ ਸੀ ਪੁੱਤ? ਬੀਬੀ ਸਾਰੀਆਂ ਗੱਲਾਂ ਇੱਥੇ ਕਰਨੀਆਂ ਨੇ, ਵੀਰਾ ਪਰੇਸ਼ਾਨ ਹੈ, ਬਾਕੀ ਗੱਲਾਂ ਘਰੇ ਕਰਦੇ ਹਾਂ। ਚਲੋ ਚਲੋ। ਤੇ ਪੁੱਤ ਕੀ ਹੋਇਆ, ਦਾਰੂ ਨੂੰ ਪੁਲਿਸ ਕਿਉਂ ਲੈ ਗਈ? ਪਤਾ ਨਹੀਂ ਤਾਈ, ਥਾਣੇਦਾਰ ਦੇ ਨਾਲ ਲੱਖਾ ਵੀ ਸੀ, ਉਹ ਤਾਂ ਪਹਿਲਾਂ ਤੋਂ ਸਾਡਾ ਦੁਸ਼ਮਣ ਹੈ। ਜੀਤ ਸਿੰਘ ਵੀ ਦਾਰੂ ਨੂੰ ਲੱਭਣ ਗਿਆ ਹੋਇਆ। ਆਪਾਂ ਸਰਪੰਚ ਕੋਲ ਚੱਲਦੇ ਹਾਂ। ਚਲੋ ਹਾਂ ਚਲੋ, ਛੇਤੀ ਕਰੋ। ਵੇ ਪੁੱਤ ਤੂੰ ਆ ਗਿਆ, ਵੇ ਪੁੱਤ ਤੂੰ ਠੀਕ ਹੈ? ਮੇਰਾ ਬੱਚਾ ਠੀਕ ਹੈ, ਮੇਰਾ ਪੁੱਤ ਠੀਕ ਹੈ। ਪੁਲਿਸ ਕਾਹਤੋਂ ਪੜ ਕੇ ਲੈ ਗਈ ਸੀ? ਮੇਰੇ ਪੁੱਤ ਨੂੰ ਕੁਝ ਹੋਇਆ ਤਾਂ ਨਹੀਂ? ਪਾਨੂ ਨਸੀਬ ਕੁਰੇ, ਤੂੰ ਘਬਰਾਈ ਕਿਉਂ ਹੈ? ਚਲ ਆਪਾਂ ਬੈਠਦੇ ਹਾਂ, ਆ ਜਾ ਪੁੱਤ। ਮੇਰੇ ਬੱਚੇ ਨੂੰ ਕੁਝ ਹੋਇਆ ਤਾਂ ਨਹੀਂ? ਮੇਰੇ ਪੁੱਤ ਨੂੰ ਕਿਤੇ ਨਜ਼ਰ ਲੱਗ ਗਈ? ਇਹ ਚੰਗਾ ਭਲਾ ਸੀ ਮੇਰੇ ਪੁੱਤ, ਪੁੱਤ ਪੁਲਿਸ ਨੇ ਮਾਰਿਆ ਤਾਂ ਨਹੀਂ ਮੇਰੇ ਪੁੱਤ ਨੂੰ? ਮੇਰੇ ਪੁੱਤ ਤੇ ਸੱਟ ਤਾਂ ਨਹੀਂ ਲੱਗੀ? ਮੈਂ ਆਪਣੇ ਪੁੱਤ ਲਈ ਹਲਦੀ ਵਾਲਾ ਦੁੱਧ ਲੈ ਕੇ ਆਉਂਦੀ ਹਾਂ। ਚੰਗੀ ਬਾਣੀ, ਆਓ ਮੇਰੀ ਗੱਲ ਸੁਣੋ। ਵੇ ਪੁੱਤ ਕਿੱਥੇ ਚੱਲਿਆ? ਵੇ ਪੁੱਤ ਕੁਛ ਕੋਈ ਬੋਲਦਾ ਹੀ ਨਹੀਂ ਗਾ, ਕੀ ਹੋਈ, ਕੀ ਜਾਂਦਾ, ਕੀ ਹੋ ਗਿਆ? ਬੇਬੇ ਤੂੰ ਫਿਕਰ ਨਾ ਕਰ, ਸਭ ਠੀਕ ਹੋ ਜੂਗਾ। ਤੂੰ ਇਹਨੂੰ ਪਛਾਣਿਆ ਨਹੀਂ? ਤੇਰਾ ਪੁੱਤ ਚੋਰਾਵਰ ਹੈ? ਚੋਰਾਵਰ? ਮੇਰਾ ਪੁੱਤ ਐਡਾ ਵੱਡਾ ਹੋ ਗਿਆ? ਮੇਰਾ ਪੁੱਤ ਕਿੱਡਾ ਵੱਡਾ ਹੋ ਗਿਆ? ਮੈਂ ਛੱਡ ਕੇ ਮੇਰਾ ਬੱਚਾ, ਮੇਰਾ ਪੁੱਤ। ਬੇਬੇ ਮੈਂ ਤੈਨੂੰ, ਮੈਂ ਇੱਕ ਮਿੰਟ ਬੇਬੇ, ਮੈਂ ਆਇਆ। ਬਾਣੀਏ ਬਦਲਾ ਲੈਣਾ ਬਾਈ। ਕੀ ਤੋਂ ਬਦਲਾ ਲੈਣਾ ਵੀਰੇ? ਹੈ ਸਾਡੇ ਪਿੰਡ ਦਾ ਇੱਕ ਗੁੰਡਾ, ਮੇਰੇ ਬਾਪੂ ਦਾ ਕਾਤਲ, ਸਾਰੇ ਪਿੰਡ ਦੇ ਸਾਹਮਣੇ ਲਿਆ ਕੇ ਵੱਢਣਾ ਉਹਨੂੰ। ਇਸ ਲੜਾਈ ਚ ਮੈਂ ਵੀ ਤੇਰੇ ਨਾਲ ਹਾਂ। ਨਸੀਬ ਕਰੇ ਰੋਕਣੀ ਨਾ ਮੁੰਡਿਆਂ ਨੂੰ, ਹੋਰ ਨਾ ਕੋਈ ਅਣਹੋਣੀ ਹੋ ਜਾਏ। ਵੇ ਮੁੰਡਿਓ ਇਹ ਕੰਮ ਨਾ ਕਰੋ ਤੁਸੀਂ। ਭਾਜੋ ਕੀ ਹੋਇਆ, ਕੀ ਗੱਲ? ਇਸ ਭੇਤ ਨੂੰ ਲੁਕੋ ਕੇ ਆਪਣੇ ਦਿਲ ਵਿੱਚ ਮੈਂ ਇਸ ਦੁਨੀਆਂ ਤੋਂ ਜਾਣਾ ਚਾਹੁੰਦੀ ਸੀ, ਪਰ ਮੈਨੂੰ ਕੀ ਪਤਾ ਸੀ ਨਸੀਬ ਕਰੇ ਮੈਨੂੰ ਇਹ ਦਿਨ ਵੀ ਦੇਖਣਾ ਪਊਗਾ। ਮੈਨੂੰ ਅੱਜ ਵੀ ਉਹ ਰਾਤ ਯਾਦ ਹੈ। ਬੇ ਜਗੀਰ ਸਿਆਂ, ਹਾਂ ਜਸਵੰਤ ਕੌਰ ਪੂਰੀ ਹੋ ਗਈ? ਉਹ ਕੋਈ ਨਿਆਣਾ ਨੂਣਾ ਜੰਮ ਗਈ ਕਿ ਢਿੱਡ ਜੀ ਮਰ ਗਿਆ? ਪਰਮਾਤਮਾ ਹੀ ਜਾਣਦਾ ਬਚੂਗਾ ਕਿ ਨਹੀਂ। ਸਤਮਾ ਹੈ, ਸਤਮਾ ਹੈ ਤੂੰ? ਫਿਰ ਮੈਂ ਇਹ ਜੇ ਬਰੂੰਗੜੇ ਤੋਂ ਕੀ ਕਰਾਉਣਾ? ਜਾ ਲੈ ਜਾ, ਜੇ ਬਚ ਗਿਆ ਤਾਂ ਪਾਲ ਪੂਲ ਨੀ। ਇਹੋ ਜਿਹੀ ਬਾਦਸ਼ਾਹ ਗਲ ਤੀਵੀ ਨਾਲ ਮੈਂ ਤਾਂ ਵਿਆਹ ਹੀ ਹਵੇਲੀ ਅਤੇ ਜ਼ਮੀਨ ਜਾਇਦਾਦ ਕਰਕੇ ਕਰਾਇਆ ਸੀ। ਅਜੀਤ ਸਿੰਘ ਨੇ ਕਣਕ ਵੀ ਨਹੀਂ ਇਕੱਠੀ ਕੀਤੀ, ਸਾਰੀ ਸਿੱਲੀ ਹੋ ਗਈ। ਨਸੀਬੋ ਤਕੜੀ ਹੈ ਪੁੱਤ? ਹਾਂ ਬੇਬੇ ਠੀਕ ਹੈ। ਹਾਂ ਬਹਿ ਜਾ। ਆ ਨਸੀਬ ਕੁਰੇ, ਅੱਜ ਮੈਂ ਤੇਰੇ ਕੁਛ ਮੰਗਣ ਆਈ ਹਾਂ। ਤੈਨੂੰ ਕੀ ਚਾਹੀਦਾ ਬੇਬੇ? ਮਾਂ ਦੀ ਗੋਦ। ਮਾਂ ਦੀ ਗੋਦ? ਮੈਂ ਕੁਛ ਸਮਝੀ ਨਹੀਂ। ਰੱਬ ਦਾ ਜੀ ਸਤਮਾਹ ਜੰਮਿਆ, ਇਹ ਜਹਾਨ ਤੇ ਆਇਆ, ਤੇਰੀ ਮਾਂ ਤੁਰ ਗਈ, ਤੂੰ ਕਿਵੇਂ ਨਾ ਕਿਵੇਂ ਇਸ ਨੂੰ ਪਾਲ ਲੈ ਪੁੱਤ। ਪਰ ਇਹ ਹੈ ਕਿਹਦਾ? ਮੇਰੀ ਰਾਣੀ ਧੀ, ਜਦੋਂ ਮੇਰੇ ਹੱਥੋਂ ਕੋਈ ਨਵਾਂ ਜੀ ਇਸ ਦੁਨੀਆ 'ਚ ਆਉਂਦਾ ਤਾਂ ਮੈਂ ਆਪਣੇ ਆਪ ਨੂੰ ਬਹੁਤ ਭਾਗਾਂ ਵਾਲੀ ਸਮਝਦੀ ਹਾਂ। ਮੈਂ ਮਮਤਾ ਮਾਰੀ ਇਸ ਨੂੰ ਚੱਕ ਲਿਆਈ, ਤੂੰ ਪੁੰਨ ਖੱਟ ਲੈ ਪੁੱਤ। ਬੇਬੇ ਤੂੰ ਤਾਂ ਸਭ ਜਾਣਦੀ ਆ, ਤੈਨੂੰ ਤਾਂ ਸਭ ਪਤਾ ਹੈ। ਨਹੀਂ ਤੂੰ ਇਹਦਾ ਕੋਈ ਹੋਰ ਹਿੱਲਾ ਨਹੀਂ ਕਰ ਸਕਦੀ? ਕਰਮਾ ਮਾਰਿਆ, ਤੇਰਾ ਇਸ ਦੁਨੀਆ 'ਚ ਆਉਣਾ ਤਾਂ ਲਿਖਿਆ ਸੀ ਪਰ ਜਿਉਣਾ ਨਹੀਂ। ਖੜੀ ਬੇਬੇ
इस मासूम दी चीखा ने तेरी ममता जगाती है। मैनू पालूंगी। चौधरी रा पुत्र, चौधरी रा। मैंने माफ करी नसीब करे। दाई दूजी मां होंदी है। जिस रात जोरे का जन्म होया सी, उस तो चार दिन पहला दारा इस दुनिया च आया सी। देखी ए हाथ किन्ने बच्चों इस दुनिया में लेके आए। तू मैनू दस, मैं जोरे नू मरन वास्ते किवें छड़ दिंदी? मैं थोड़े दोनों परिवारों की दुश्मनी नू भुला के जोरे नू तेरी झोली विच पा दिता। मैनू ये दस, जे मेरी थां ते तू होंदी तू की करदी? जमीन पिछे मारिया सी ना मेरे बापू नू, हुण बस जगीरे कोले जमीन नहीं छड्डनी। इस दा राह मेरे कोल है। देख वीर, मेरे बारे गलत ना सोची। जिस प्यो ने अपने 7 महीने के बच्चे नू घरों कढ़ता होवे, ਉਹ ਪਿਓ ਪਿਓ ਨਹੀਂ ਜਲਾਦ ਹੈ। ਉਸ ਦੇ ਗੰਦੇ ਖੂਨ ਨੂੰ ਮੇਰੀ ਮਾਂ ਦੇ ਪਾਕ ਪਵਿੱਤਰ ਦੁੱਧ ਨੇ ਮੇਰੀਆਂ ਰਗਾਂ 'ਚ ਧੋਤਾ। ਮੈਨੂੰ ਪਤਾ ਹੈ, ਉਸ ਨੇ ਵਕੀਲ ਵੀ ਮੈਨੂੰ ਆਪਣੇ ਮਤਲਬ ਲਈ ਬਣਾਇਆ। ਕੋਈ ਰਿਸ਼ਤਾ ਨਹੀਂ ਮੇਰਾ ਉਸ ਨਾਲ। ਹੁਣ ਉਸ ਤੋਂ ਜ਼ਮੀਨਾਂ ਖੋਹਣ ਦਾ ਤਰੀਕਾ ਤੈਨੂੰ ਮੈਂ ਦੱਸੂ ਵੀਰੇ। ਨੂਰ, ਸਭ ਠੀਕ ਤਾਂ ਇਦਾਰੇ? ਅਤੇ ਅੱਜ ਅਚਾਨਕ ਕਿਵੇਂ ਬੁਲਾਇਆ? ਨਾਲੇ ਤੇਰੇ ਬਾਪੂ ਬਾਰੇ ਪਤਾ ਲੱਗਿਆ, ਬਹੁਤ ਦੁੱਖ ਹੋਇਆ। ਨੂਰ, ਮੈਂ ਤੈਨੂੰ ਇੱਥੇ ਇਸ ਕਰਕੇ ਬੁਲਾਇਆ ਵੀ ਮੈਂ ਤੇਰੇ ਨਾਲ ਵਿਆਹ ਨਹੀਂ ਕਰਾ ਸਕਦਾ। ਕਿਉਂ? ਦੇਖ, ਜਿਹੜੇ ਰਸਤੇ 'ਤੇ ਮੈਂ ਚੱਲਿਆ ਨਾ, ਉਹਦਾ ਅੰਤ ਮੈਨੂੰ ਵੀ ਨਹੀਂ ਪਤਾ ਵੀ ਕੀ ਹੋਣਾ। ਮੈਂ ਤੇਰੀ ਜ਼ਿੰਦਗੀ ਖਰਾਬ ਨਹੀਂ ਕਰਨੀ ਚਾਹੁੰਦਾ। ਮੈਨੂੰ ਮਾਫ਼ ਕਰ ਦੇ ਨੂਰ। ਮਜਬੂਰ ਕਰਨ ਸਾਨੂੰ ਕਿੰਨੇ ਵੀ ਹਾਲਾ, ਸਾਨੂੰ ਰਹੇ ਡਰਾਉਂਦੀ ਏ ਭਾਵੇਂ ਹਿਜ਼ਰਾਂ ਦੀ ਰਾਹ। ਮਜਬੂਰ ਕਰਨ ਸਾਨੂੰ ਕਿੰਨੇ ਕੇ ਬੇਸ਼ੱਕ ਕਈ ਰਸਤੇ ਹੋ ਸਕਦੇ। ਮੇਰਾ ਦਿਲ ਕਹਿੰਦਾ ਏ ਅਸੀਂ ਵੱਖ ਨਹੀਂ ਹੋ ਸਕਦੇ। ਮੇਰਾ ਦਿਲ ਕਹਿੰਦਾ ਏ ਅਸੀਂ ਵੱਖ ਨਹੀਂ ਹੋ ਸਕਦੇ।
ਵੱਖ ਨਹੀਂ ਹੋ ਸਕਦੇ। ਹੋ ਨਹੀਂ ਸਕਦੇ ਸੁਪਨੇ ਸਾਡੇ ਪਲ ਦੇ ਵਿੱਚ ਹੀ ਢੇਰੀ, ਮੈਂ ਉਹਦਾ ਦਿਲ ਤੇ ਧੜਕਣ ਗਾ ਜਾਨ ਬਣੀ ਉਹ ਮੇਰੀ। ਹੋ ਨਹੀਂ ਸਕਦੇ ਸੁਪਨੇ ਸਾਡੇ ਪਲ ਦੇ ਵਿੱਚ ਹੀ ਇਹ ਜ਼ਮੀਨ ਸਿਰਫ ਇੰਪਰੂਵਮੈਂਟ ਟਰੱਸਟ ਦੀ ਮਲਕੀਅਤ ਹੈ। ਓਏ ਕੀ ਮੇਲਾ ਲਾਇਆ ਤੁਸੀਂ, ਚਲੋ ਆਪਣੇ ਘਰਾਂ ਨੂੰ। ਪਿੱਛੇ ਹਟੋ ਓਏ। ਇਹਨੂੰ ਪੱਟ ਕੇ ਪਾਸੇ ਸਿੱਟੋ। ਸੋਰੀ ਸਰ, ਹੁਣ ਤੁਸੀਂ ਇਹਨੂੰ ਨਹੀਂ ਪੜ ਸਕਦੇ, ਇਹ ਥਾਂ ਸਰਕਾਰ ਨੇ ਅਕਵਾਇਰ ਕਰ ਲਈ ਹੈ। ਜੰਗੀਰ ਸਿੰਘ ਨਾਲ ਇਸ ਤਰ੍ਹਾਂ ਧੱਕਾ ਨਹੀਂ ਹੋ ਸਕਦਾ, ਇੱਥੇ ਗੋਲੀਆਂ ਚੱਲ ਜਾਣਗੀਆਂ, ਲਾਸ਼ਾਂ ਵਿਚਣਗੀਆਂ ਇੱਥੇ, ਲਾਸ਼ਾਂ। ਇਹਨੂੰ ਦਫਾ ਕਰੋ ਇੱਥੋਂ। ਵਾਟ ਡੂ ਯੂ ਮੀਨ, ਕੀ ਦਫਾ ਕਰੋ? ਸੋਰੀ ਡੈਡ, ਬਟ ਗੁੱਸੇ ਨੂੰ ਕਾਬੂ 'ਚ ਰੱਖੋ। ਇਸ ਜ਼ਮੀਨ ਦਾ ਆਪਾਂ ਸਿਰਫ ਮੁਆਵਜ਼ਾ ਲੈ ਸਕਦੇ ਹਾਂ, ਹੋਰ ਕੁਛ ਨਹੀਂ ਕਰ ਸਕਦੇ। ਤੈਨੂੰ ਪੜ੍ਹਾ ਲਿਖਾ ਕੇ ਵਕੀਲ ਇਸ ਵਾਸਤੇ ਬਣਾਇਆ ਬਈ ਤੂੰ ਹੁਣ ਮੈਨੂੰ ਕਾਨੂੰਨ ਸਿਖਾਵੇਂਗਾ? ਕਾਨੂੰਨ ਦੀ ਲੜਾਈ ਮੈਂ ਲੜੂੰਗਾ ਨਾ। ਕਾਨੂੰਨ ਦੀ ਲੜਾਈ? ਓਏ ਕਾਕਾ, ਤੇਰੇ ਪਿਓ ਨੇ ਅੱਜ ਤੱਕ ਬੰਦੂਕਾਂ ਦੀ ਲੜਾਈ ਲੜੀ ਆ? ਓਫੋ, ਹਾਲਾਤ ਸਮਝੋ, ਅੰਦਰ ਰੱਖੋ ਇਹਨੂੰ। ਤੁਸੀਂ ਜਾ ਕੇ ਗੱਡੀ 'ਚ ਬੈਠੋ, ਮੈਂ ਗੱਲ ਕਰਦਾ, ਜਾਓ ਨਾ। ਜਾਓ ਡੈਡ, ਸੋਰੀ। ਭਾਈ ਜੀ, ਹੁਣ ਇਸ ਮਸਲੇ ਦਾ ਹੱਲ ਕੱਢੋ। ਇਹ ਕੰਮ ਮੇਰੀ ਨਜਾਇਜ਼ ਔਲਾਦ ਹੀ ਕਰ ਸਕਦੀ ਹੈ, ਪਰ ਇਹ ਸ਼ੀਰਾ ਇਸ ਵੇਲੇ ਕਿੱਥੇ ਮਰਦਾ ਹੋਣਾ? ਉਹ ਲਾਇਆ ਤਾਂ ਉਹਨੂੰ ਨਸ਼ੇ ਵੇਚਣ ਵਾਸਤੇ ਸੀ, ਪਰ ਉਹ ਖੁਦ ਨਸ਼ਿਆਂ 'ਚ ਡੁੱਬ ਗਿਆ। ਪਰ ਬਾਈ, ਇਹ ਕੰਮ ਸ਼ੀਰਾ ਹੀ ਕਰ ਸਕਦਾ। ਕਾਲੇ ਜੀ, ਬਾਈ ਜੀ, ਸ਼ੀਰਾ ਪਤਾ ਕਿੱਥੇ ਆ? ਪਤਾ ਕਰ ਲੈਂਦੇ ਹਾਂ। ਜਿੱਥੇ ਵੀ ਆ ਉਹਨੂੰ ਮੇਰੇ ਕੋਲ ਲੈ ਗਿਆ ਜੀ। ਮੈਂ ਸ਼ੇਰਾਂ ਸ਼ੇਰ ਹਰ ਹੀਲੇ ਪਤਾ ਕਰਨਾ ਹੈ ਕਿ ਸ਼ੇਰ ਦੇ ਜਵਾੜਿਆਂ ਚੋਂ ਉਹਦਾ ਸ਼ਿਕਾਰ ਖਾਣ ਦੀ ਜ਼ਰੂਰਤ ਕਿਹਨੇ ਕੀਤੀ ਹੈ। ਓਏ ਪੀਪੇ ਦੱਤ ਦਾ ਅੱਜ ਜ਼ੋਰ ਦਿਖਾਉਣਾ, ਓਏ ਅੱਤ ਚੱਕੀ ਹੈ ਜਿਸ ਨੇ ਉਹਨੂੰ ਪੂੰਜੇ ਪਾਉਣਾ, ਹੋ ਬਦਲਾ ਲੈਣਾ ਬਾਪ ਦਾ ਹੈ, ਬਾਪ ਦਾ ਹੈ, ਬਾਪ ਦਾ ਬਦਲਾ ਲੈਣਾ ਬਾਪ ਦਾ, ਕਿਉਂ ਫਿਰਦਾ ਖੁੱਲਿਆ ਬਾਪੂ? ਜੇ ਅੱਜ ਤੂੰ ਹੁੰਦਾ ਨਾ ਤਾਂ ਬਹੁਤ ਖੁਸ਼ ਹੁੰਦਾ, ਕਿਉਂਕਿ ਤੇਰਾ ਪੁੱਤ ਤੇਰੇ ਪਾਏ ਹੋਏ ਪੂਰਨਿਆਂ 'ਤੇ ਚੱਲ ਰਿਹਾ। ਹੁਣ ਤਾਂ ਬਸ ਮੇਰੀ ਜ਼ਿੰਦਗੀ ਦਾ ਇੱਕੋ ਹੀ ਮਕਸਦ ਰਹਿ ਗਿਆ, ਜਗੀਰ ਸਿੰਘ ਵੱਲੋਂ ਗਰੀਬਾਂ ਦੀਆਂ ਖੋਹੀਆਂ ਹੋਈਆਂ ਜ਼ਮੀਨਾਂ ਨੂੰ ਵਾਪਸ ਦਿਵਾਉਣਾ। ਮੈਨੂੰ ਤੇਰੀ ਸੌਂ ਲੱਗੇ ਬਾਪੂ, ਜਦ ਤੱਕ ਮੈਂ ਜਗੀਰ ਸਿੰਘ ਵੱਲੋਂ ਗਰੀਬਾਂ ਦੀਆਂ ਜ਼ਮੀਨਾਂ ਵਾਪਸ ਦਿਵਾ ਨਹੀਂ ਨਾ ਦਿੰਦਾ, ਤੇਰਾ ਪੁੱਤ ਚੈਨ ਨਾਲ ਨਹੀਂ ਬੈਠਦਾ। ਦੋ ਤੀਵੀਆਂ ਮੇਰੇ ਦੋਨੋਂ ਹੀ ਮਰ ਗਈਆਂ, ਜੰਮ ਗਏ ਸਿੱਟ ਗਈਆਂ ਦੋ ਨਲਾਇਕ। ਇਹ ਮੇਰਾ ਨਲਾਇਕ ਹੁਣ ਤੱਕ ਆਇਆ ਕਿਉਂ ਨਹੀਂ? ਕਿੱਥੇ ਮਰ ਗਿਆ? ਭਾਈ ਜੀ, ਸ਼ੀਰਾ ਨਸ਼ੇ 'ਚ ਲੱਗਦਾ। ਬੈਰੀ ਬਣਿਆ ਬਾਪੂ, ਗੱਲ ਸੁਣੋ। ਤੈਨੂੰ ਨਸ਼ਾ ਵੇਚਣ ਨੂੰ ਗਿਆ ਸੀ, ਖੁਦ ਨਸ਼ਾ ਕਰਨ ਲੱਗ ਗਿਆ। ਉਹ ਇਸੇ ਕੰਮ ਲਈ ਬੁਲਾਇਆ ਸੀ ਬਾਪੂ? ਬਦਤਮੀਜ਼,
मेरे नाल इस तरह गल करेंगा आपके प्यो नाल, मेरा बहुत बड़ा नुकसान हो गया, वकील बुत हथकड़े कर गया। ओके डैडी, आप कुछ नहीं कर सकते, मैनू कानून सिखा रहा है, मैनू जिन्हें सारी उम्र अपने कानून आप कड़े ने, पहली बार एडी वड्डी मार पई है। ओ होया की बापू, करोड़ों की जायदाद ते सरकारी फट्टा लग गया। किसे ने बहुत वड्डी हरामजदगी की थी मेरे नाल, हुण जे तू इस प्रॉपर्टी तो बेदखल होणों बचना चाहुंदा है ना, तो पता कर कि मेरियां जड़ां वड्डण दी कोशिश किहने कीती है। लै वीर एक होर जित, यह उन्हां जमीनां दे कागज ने जिन्हां करके ताया जी दा कतल होया सी। आ तां वधिया हो गया। वीर एक गल पुछां? पुछ। मैं कई दिनों तो नोटिस कर रहा, तू खुश नहीं लगता मैनू। क्यों की होया? पता लग गया मैनू, बेबे ने सब दसता मैनू। की दसता बेबे ने तेनू? बेशक आपां इक कुख तो जन्म नहीं लिया, पर दुत्ता इको मां दा पिता है। तेरी लड़ाई तेरा मकसद है ठीक है, इस लड़ाई च मैं तेरे नाल हाँ, सारा टब्बर तेरे नाल खड़ा है, पर इस नूर का की कसूर है? ऊँ तो तू लोगों दी धीआं भैणां दे भले करदा फिरदा, वह नहीं किसी की धी भैण जिन्हें सारी जिंदगी तेरे नाल लाती? तेनू बड़ा फिक्र है नूर दा? है होगा नहीं, भाभी है मेरी। अच्छा तेरी भाभी हो रहूगी। तू हले जागना ही है बापू? ओ तू सोन देना मेनू, आ बैठा उड़ीकदा। ओ तू इहदे नाल आ जे साला, कौली चक जे तेरे ता छांगदा मैं गिट्टे। चल उठ आ जा इत्थों, सालियां दा अग्गा ना पिछा। ओ तू दस ओए, ओए थां थां पाई फिरदा दुश्मनी ते उत्तों फिरदा डक्या, ओ जे किसे ने टकुए नाल सिर ते टक लाता ना ता आथने मैनू तेरी लाश चकनी पऊ। अज मैं अपने यारां दा रिश्ता लेके गया सी करतारे दे घरे, उथे फिर पिच दारा फसिया बापू। लख्या धियां भैणां दे रिश्ते रजामंदी नाल ही चंगे लगदे ने, इत्थे धक्का नहीं चलना। तू अपने दोस्तां नू बिठाई बैठा, मैं भी अपने यारां दा रिश्ता लेके आया। मैं इत्थे यार विआहुण नहीं, धियां तोरन लग्या। तेरे पुत दी बहुत बेइज्जती होई आ बापू, तू अपने आप नू बहुत वड्डा खिडारी समझदा है ना, तू दस किवें मारना है दारे नू बापू? पहली बार मन्या कि तेरा बापू खिलाड़ी है, ले सुन फिर, दारे नू दारे ता दुश्मन मारेगा, दुश्मन जगीर सिंह। तू मेरे सिर ते खड़ा की करदा ना? मैं ता कहंदा सी भाई जी, ओ टल्ले वाला कैला मिलना आया थोनू। ठीक है भेज कैले। सत श्रीकाल सरदार जी। सत श्रीकाल। आ मेरा मुंडा है भाई जी लखा। अच्छा असल गलत है भाई जी, अपनी इस लंका च कोई भविखण तो नहीं है भाई जी? मुंह साम के बोलेंगे। सिक्के बंद खबर दूंगा भाई जी। ये जिहड़ियां थोड़ियां जमीनां ते सरकारी बोर्ड लग रहे ने ना, ये सारी मेहरबानी उस तारे दी है, ते उस दा साथ दे रहा है तुहाडा अपना फरजंद जोरावर। ए है थोड़ी लंका दा भविखण। ते हुण तुहानू ए दसदा मैं कि ए मुंडा तारा कौन है। 75 सियों दा मुंडा है उदारा। ते उसनू पालिया नसीबो ने। अच्छा ता जानी दारे ने ते मेरे सपूत ने उस नागण दा दुध पीता है भाई जी। दारा दा हुण लखे हथों ही मरू। शाबाश, चढ़ दे गड्डी, कोर्ट कचहरी मैं भुगत लूं।
ਆਇਆ ਤੂੰ ਤਾਂ ਮੇਰਾ ਪੁੱਤ ਹੀ ਮੇਰੇ ਖਿਲਾਫ ਕਰਤਾ ਗੱਭਰੂ ਤੇਰੇ ਤੋਂ ਏ ਜਹਾਨ ਵਾਰਦਾ ਨੀ ਸੱਚੀ ਤੇਰੇ ਵਾਲਾ ਜੱਟ ਤੇਥੋਂ ਜਾਨਵਰਦਾ ਨੀ ਸੱਚੀ ਤੇਰੇ ਵਾਲਾ ਜੱਟ ਤੇਥੋਂ ਜਾਨਵਰਦਾ ਨੀ ਸੱਚੀ ਤੇਰੇ ਵਾਲਾ ਜੱਟ ਤੇਥੋਂ ਦੀ ਬੜੀ ਏ ਥੋਡੀ ਜੋੜੀ ਜੀ ਓ ਸੱਚੀ ਜੱਚ ਦੀ ਬੜੀ ਏ ਥੋਡੀ ਜੋੜੀ ਜੀ ਸੱਚੀ ਜੱਚ ਦੀ ਬੜੀ ਏ ਥੋਡੀ ਜੋੜੀ ਜੀ ਸਿੱਖੇ ਸੁਣੇ ਵੇੜੇ ਕਰ ਦਿੱਤੇ ਤੇਲ ਸਾਡੀਆਂ ਜੜਾਂ ਚ ਪਾ ਜਿੱਥੇ ਹੋ ਕੇ ਲੈ ਤੂੰ ਅੰਮੀਏ ਬੈਰੀ ਮਾਰੂ ਉਸੇ ਥਾਂ ਮੇਰੀ ਵੀ ਉਮਰ ਤੈਨੂੰ ਲੱਗ ਜਾਵੇ ਸੋਹਣਿਆਂ ਵੇ ਮੇਰੀ ਵੀ ਉਮਰ ਤੈਨੂੰ ਲੱਗ ਜਾਵੇ ਸੋਹਣਿਆਂ ਵੇ ਇੱਕੋ ਹੀ ਦੁਆਰ ਕਰਦਾ ਮੈਂ ਤੇਰੇ ਕਰਕੇ ਖੁਦਾ ਦਾ ਪਾਣੀ ਭਰਦਾ ਮੈਂ ਤੇਰੇ ਕਰਕੇ ਖੁਦਾ ਦਾ ਪਾਣੀ ਭਰਦਾ ਮੈਂ ਤੇਰੇ ਕਰਕੇ ਖੁਦਾ ਦਾ ਪਾਣੀ ਭਰਦਾ ਭਾਈ ਜੀ ਇਹੀ ਆ ਪਛਿੱਤਰ ਸਿੰਘ ਦਾ ਮੁੰਡਾ ਤਾਰਾ। ਕਾਕਾ ਜੀ ਤੁਹਾਡੇ ਬਾਪੂ ਦਾ ਬਹੁਤ ਨਾਂ ਸੀ ਆਲੇ ਦੁਆਲੇ, ਚਰਚੇ ਤੇਰੇ ਵੀ ਖਾਸੇ ਨੇ, ਬਚ ਕੇ ਰਹੀ। ਹੁਣੀ ਅੰਦਰ ਬਾਬਾ ਜੀ ਤੋਂ ਸੁਣ ਕੇ ਆਇਆ ਵੀ ਰੌਣ ਕਹਿੰਦਾ ਸੀ ਉਹਨੇ ਆਪਦਾ ਕਾਲ ਪਾਵੇ ਨਾਲ ਬੰਨਿਆ ਹੋਇਆ, ਉਹ ਵੀ ਨਹੀਂ ਰਿਹਾ ਤੇ ਜਗੀਰ ਸਿਆਂ ਤੂੰ ਵੀ ਬਚ ਕੇ ਰਹੀ। ਜਗੀਰਿਆ ਗੁਰੂ ਘਰ ਚ ਹੰਕਾਰਿਆ ਖੜਾ, ਯਾਦ ਰੱਖੀ ਇੱਥੇ ਹੰਕਾਰਿਆ ਸੋ ਮਾਰਿਆ। ਵਾਹਿਗੁਰੂ ਵਾਹਿਗੁਰੂ। ਇਹ ਵੀ ਪੂੰਛ ਨੂੰ ਅੱਗ ਲਾਈ ਫਿਰਦਾ। ਲੈ ਹੁਣ ਆਕੜ ਲੱਖੇ ਬਾਈ ਲਿਆਂਦੀ ਤੇਰੀ ਨੂਰ। ਉਹ ਸਾਲਿਆ ਧਿਆਨ ਨਾਲ, ਭਾਬੀ ਆ ਤੇਰੀ। ਮਾਫ ਕਰ ਦੋ ਭਾਬੀ ਜੀ। ਜਾ ਕੇ ਬਾਪੂ ਨੂੰ ਕਹਿ ਸ਼ਗਨਾਂ ਦੀ ਤਿਆਰੀ ਕਰੇ, ਆ ਰਹੀ ਆ ਉਹਦੀ ਨੂੰ। ਸ਼ਗਨਾਂ ਦੀ ਨਹੀਂ, ਆਪਣੀ ਮੌਤ ਦੀ ਤਿਆਰੀ ਕਰ ਤੂੰ। ਬਸ ਤੇਰੀਆਂ ਇਹਨਾਂ ਗੱਲਾਂ ਤੇ ਤਾਂ ਲੱਖਾ ਮਰਦਾ ਹੈ। ਮਰੇਗਾ ਤਾਂ ਅੱਜ ਤੋਂ ਜ਼ਰੂਰ। ਲੈ ਆ ਗਈ ਤੇਰੀ ਮੌਤ। ਫੜੋ ਇਹਨਾਂ ਨੂੰ, ਚਲੋ।
जी बाई जी। कोई खबर आई? ना कथे बाई जी। बाई जी, बाई जी, बाई जी, लखा मारे गया ते दारा। केरू हुकम भाई जी। फिर इन कह जो मैं कहा सी वो कर दे। काम हो जाना चाहिए। सत श्रीकाल चाचा। सत श्रीकाल पुत, सत श्रीकाल। मैं पछाने नहीं तेनू। मैं शीरा। शीरा? शीरा तो ठीक है पर मेरा राह छड़। ओए की ए आ आ ओ बचाओ। ओ ओ ओ जी ओ मारता है नू चाड़ता गड्डी। तू ही तो गया सी। चल उठ चल। चालां नूं कामयाब नहीं होण देणा। जोरावर आ तां शेरा बहुत ही माड़ा होया। मैनूं पता है तैनूं दारे वीरे दे चाचे दी मौत दा बहुत दुख है। भाई दुख तां बाई ने भी बहुत मनाया। वह तां धरती च निगर गया जदों उहनूं सीरे दी इस करतूत दा पता लग्गिया। सीरे दी करतूत? हां सीरे दी। चाचे नूं होर किसे ने नहीं मारिया, सीरे ने मारिया। पर शीरा क्यों मारूगा चाचे नूं? जायदाद पिछे तू तां बापू तो हो गया अड। शीरे ने चाचे नूं मार के पुरानी दुश्मनी वाला जख्म देड़ता। ओ चाहुंदा आपा आपस च लड़के मर जाइए ओ जायदाद दा मालक बन जाए। ना तो हुण इह वी दस दे तू की चाहुंदा। मैनूं तां बाई ने कल्लिया। बाई आदा दारे नूं लेके आईए तां कि ओह माफ़ी मंग ले। तू ऐ कर दारे नूं लेके आ बाई कोले। बाई ने माफ़ी मंगनी आ। माफ़ी ते ओह वी मेरा प्यो। इस गल नूं शेरा ठंडे दिमाग ना सोची। अगे तेरी मर्जी। मेरे बाप नूं चंगी तरह जानदा। मैं अंदर घेर के बचित्र अंकल वाली करनूं फिरदा तेरे नाल।
ਉਹੀ ਖੇਡ ਖੇਡੂ ਮੇਰਾ ਬਾਪ। ਖੇਡ ਤਾਂ ਉਹੀ ਖੇਡਾਂਗੇ, ਪਰ ਇਸ ਵਾਰ ਖੇਡ ਖੇਡਣ ਦਾ ਤਰੀਕਾ ਵੱਖਰਾ ਹੋਊਗਾ। ਮੈਂ ਕਹਿੰਦਾ ਇੱਕ ਵਾਰ ਫਿਰ ਸੋਚ ਲੈ ਵੀਰੇ। ਸਾਡੇ ਗੁਰੂਆਂ ਦੀ ਬਾਣੀ ਕਹਿੰਦੀ ਹੈ, ਜਦੋਂ ਸਾਰੇ ਹੀਲੇ ਵਸੀਲੇ ਖਤਮ ਹੋ ਜਾਣ ਫਿਰ ਹਥਿਆਰ ਚੱਕਣਾ ਜਾਇਜ਼ ਹੁੰਦਾ। ਚੂੰਕਾ ਰਾਜ ਹਮੇ ਹੀਲ ਤੇ ਦਰਗ ਜਸਤ ਹਲਾਲ ਅਸਤ ਬੁਰਤਨ ਵਾ ਸ਼ਮਸ਼ੀਰ ਦਸਤ। ਸ਼ਾਬਾਸ਼ ਪੁੱਤ, ਜਾ ਦਾਰਿਆ, ਮੈਂ ਤੇਰਾ ਉਸੇ ਹਵੇਲੀ ਚ ਇੰਤਜ਼ਾਰ ਕਰੂੰਗੀ ਜਿੱਥੇ ਹਾਲੇ ਵੀ ਤੇਰੇ ਬਾਪੂ ਦੀਆਂ ਚੀਖਾਂ ਸੁਣਾਈ ਦਿੰਦੀਆਂ ਨੇ। ਜਾ ਪੁੱਤ ਜਾ। ਦਾਰੇ ਇੱਕ ਮਿੰਟ, ਇਹ ਨਾ ਸਮਝੀ ਕਿ ਮੈਂ ਤੈਨੂੰ ਰੋਕਣ ਆਈ ਹਾਂ। ਆਪਣੇ ਪਿਆਰ ਨੂੰ ਆਪਣੇ ਫਰਜ਼ ਦੀ ਤਾਕਤ ਬਣਾਈ ਤਾਂ ਕਿ ਉਸ ਜਗੀਰ ਸਿੰਘ ਦੀ ਮੌਤ ਹਰ ਜ਼ਾਲਿਮ ਲਈ ਇੱਕ ਮਿਸਾਲ ਬਣੇ ਤੇ ਤੇਰਾ ਬਦਲਾ ਇਸ ਦੁਨੀਆ ਲਈ ਇਤਿਹਾਸ ਬਣੇ। ਕੇਰੂ, ਅੱਜ ਤੱਕ ਮੇਰੀਆਂ ਚਾਲਾਂ ਪੁੱਠੀਆਂ ਪੈਂਦੀਆਂ ਰਹੀਆਂ ਨੇ, ਜੇ ਕਿਤੇ ਅੱਜ ਵਾਲੀ ਸਿੱਧੀ ਪੈ ਗਈ ਨਾ, ਬਾਜੀ ਮੇਰੇ ਹੱਥ 'ਚ। ਬਾਪੂ, ਦਾਰਾ ਤਾਂ ਘਰੇ ਵੜਾਇਆ, ਕਰੇ ਤਾਂ ਕਰਦਿਆਂ ਘੁੱਗੂ ਚਿੱਤ ਨਹੀਂ ਹੋਏ। ਆਪਣੇ ਦੁਸ਼ਮਣ ਨੂੰ ਆਪਦੇ ਹੱਥੀ ਮਾਰਨ ਦਾ ਵੱਖਰਾ ਹੀ ਸਵਾਦ ਹੈ। ਉਹਦੀਆਂ ਆਂਦਰਾਂ ਤਾਂ ਮੈਂ ਪਾੜੂ। ਇਸ ਵੇਲੇ ਹੈ ਕਿੱਥੇ ਹੋ? ਕਮਰੇ 'ਚ ਵੜਿਆ ਤੇਰੇ। ਜੁਰੇ, ਮੈਥੋਂ ਮੇਰੇ ਪੁੱਤ ਦਾ ਖੂਨ। ਇਹ ਤੇਰਾ ਗੰਦਾ ਖੂਨ ਹੈ ਡੈਡ। ਜੋ ਰਹਿ ਗਿਆ ਸੀ ਉਹ ਵੀ ਨਿਕਲ ਗਿਆ। ਹੁਣ ਮੇਰੀਆਂ ਰਗਤ, ਮੇਰੀ ਨਸੀਬੋ ਮਾਂ ਦਾ ਦੁੱਧ ਬਾਕੀ ਆ, ਜਿਸ ਦਾ ਕਰਜ਼ ਮੈਂ ਉਤਾਰਨਾ। ਕਾਸ਼ ਮੈਂ ਇਹਦਾ ਜੰਮਦੇ ਦੇ ਗੁੜ ਕੁੱਟ ਦਿੰਦਾ। ਲੱਗਦਾ ਵੀਰੇ ਨਹੀਂ, ਕੁਛ ਨਹੀਂ ਹੁੰਦਾ। ਤੂੰ ਠੀਕ ਹੈ? ਤੂੰ ਠੀਕ ਆ? ਇਹਨੂੰ ਮਾਰ ਗੋਲੀ, ਕੁਛ ਨਹੀਂ ਹੁੰਦਾ। ਜੋਰੇ, ਛੋਟੇ ਵੀਰ ਨੂੰ ਜੱਫੀ ਨਹੀਂ ਪਾਏਗਾ ਵੀਰੇ। ਜੱਫੀ ਪਾਲਾ ਐ ਲੱਗਾ, ਜੱਫੀ ਐ ਲੱਗਾ ਮੇਰੇ ਵੀਰ। ਜੋਰੇ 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 ਮੇਰੇ ਪਿਓ ਦਾ ਘਰ ਇੱਕ ਸ਼ਤਰੰਜ ਦੀ ਖੇਡ ਹੈ, ਜਿਸ ਦਾ ਸਿਰਫ ਮੈਨੂੰ ਹੀ ਪਤਾ ਹੈ। ਪਹਿਲਾਂ ਉਸਦੇ ਕਾਗਜ਼ ਹੱਥ 'ਚ ਕਰਾਂਗੇ, ਫਿਰ ਪਾਵਾਂਗੇ ਅਗਲੀ ਕਾਰਵਾਈ। ਪਰ ਜੋਰੇ, ਮੈਂ ਤੈਨੂੰ ਇਕੱਲੇ ਨੂੰ ਨਹੀਂ ਜਾਣ ਦੇਣਾ। ਉਹ ਵੀਰ, ਤੂੰ ਫਿਕਰ ਨਾ ਕਰ, ਮੇਰਾ ਇੱਕ ਕੰਮ ਕਰ ਦੇ। ਕੀ? ਮੈਨੂੰ ਆਪਣਾ ਇੱਕ ਕੁੜਤਾ ਪਜਾਮਾ ਦੇ ਦੇ। ਕੁੜਤਾ ਪਜਾਮਾ? ਉਹ ਹਾਂ ਬਾਈ, ਕੁੜਤਾ ਪਜਾਮਾ।
ਇੱਥੇ ਕੋਈ ਕਿਸੇ ਦਾ ਨਹੀਂ, ਸਭ ਰਲੇ ਐ। ਬਹੁਤ ਯਾਰ ਯਾਰ ਕਰਦਾ ਸੀ ਨਾ, ਜਾ ਲੈ ਜਾ ਆਪਣੀ ਮਸ਼ੂਕ। ਜਿਵੇਂ ਤੈਨੂੰ ਕਿਹਾ ਗਿਆ ਨਾ, ਤੂੰ ਵੀ ਕਰਨਾ, ਠੀਕ ਹੈ? ਏਦਾਂ ਹੀ ਤੜਫਿਆ ਸੀ ਤੇਰਾ ਚਾਚਾ ਜਦੋਂ ਮੈਂ ਉਹਦੀਆਂ ਨੁੰਦਰਾਂ ਖਿੱਚੀਆਂ ਸੀ। ਤਕੜਾ ਖਿਲਾੜੀ ਹੈ, ਤੇਰੇ ਪਿਓ ਨੂੰ ਵੀ ਸ਼ਤਰੰਜ ਖੇਡਣ ਦਾ ਬੜਾ ਸ਼ੌਕ ਸੀ। ਆ ਜਾ ਇੱਕ ਵਾਜੇ ਲਈਏ। ਇਹਨੇ ਮੇਰੇ ਪਿਓ ਨੂੰ ਕੱਲੇ ਨੂੰ ਮਾਰਿਆ ਸੀ, ਉਦੋਂ ਕਿੱਥੇ ਮਰ ਗਿਆ ਸੀ ਸਾਰਾ ਪਿੰਡ? ਇਹ ਮੇਰਾ ਕੱਲੇ ਦਾ ਕੰਮ ਹੈ, ਮੈਂ ਆਪੇ ਨਿਬੇੜ ਲੂੰਗਾ। ਜਾਓ ਜਾ ਕੇ ਆਪਣੇ ਘਰਾਂ ਸੌ ਜਾਓ। ਜਾ ਆਲਾ ਬੇਬੇ, ਮੈਨੂੰ ਮਾਫ ਕਰ ਦੇ ਜਗੀਰਿਆ। ਨਾ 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 ਨਾ, ਹੁਣ ਮਾਫੀ ਨਾ ਮੰਗ, ਯਾਦ ਕਰ ਉਹੀ ਕਾਲੀ ਬੋਲੀ ਰਾਤ ਆ। ਬੱਦਲ ਵੀ ਉਵੇਂ ਗਰਜਦੇ ਨੇ, ਬਿਜਲੀ ਵੀ ਉਵੇਂ ਕੜਕਦੀ ਆ, ਤੇ ਅੱਜ ਮੀਂਹ ਵੀ ਉਵੇਂ ਪਊਗਾ। ਬਸ ਫਰਕ ਨਹੀਂ, ਅੱਜ ਅੱਜ ਮੀਂਹ ਦੇ ਪਾਣੀ ਦਾ ਰੰਗ ਤੇਰੇ ਖੂਨ ਨਾਲ ਲਾਲ ਹੋਊਗਾ ਜਗੀਰਿਆ। ਹਾਂ ਖੁਸ਼ੀਆਂ ਦੀ ਫੁੱਲਵਾੜੀ ਵਿੱਚ ਉਹਨੇ ਅੱਗ ਮਚਾਈ, ਹਾਸਿਆਂ ਵੇਲੇ ਅੰਮੜੀ ਤੇਰੀ ਬਹੁਤ ਰਵਾਈ। ਨੱਤ ਪਾ ਦੇ ਉਸ ਜ਼ਬਰ ਨੂੰ, ਜ਼ਬਰ ਨੂੰ ਹਾਏ ਜ਼ਬਰ ਨੂੰ, ਨੱਤ ਪਾ ਦੇ ਉਸ ਜ਼ਬਰ ਨੂੰ, ਅੱਲਾ ਫਿਰ ਦਖ ਲਿਆ। ਆਓ ਚੱਲ ਪਟਕ ਦੇ ਪੈਰੀ ਨੂੰ ਗੱਲ ਸੁਣ ਲੱਗ ਲਿਆ, ਮੈਰੀ ਹੂੰ ਗੱਲ ਸੁਣ ਲੱਗ ਲਿਆ।
ਮੁੱਕਣੇ ਨਹੀਂ ਹੁੰਦੇ ਕਿਸੇ ਦੇ ਮਕਾਨ ਤੋਂ, ਮੁੱਕਣੇ ਨਹੀਂ
Yeah.